ਭਾਈ ਹੈ ਜਿਸ ਜਿੱਥੇ ਸਭ ਦੁੱਖ ਜਾਏ। ਤੇਗ ਬਹਾਦਰ ਸਿੰਘ ਰਿਹਾ ਘਰ ਨੌ ਨਿਧਿਆ ਵੇ ਧਾਏ ਸਭ ਥਾਈ ਹੋਏ ਸਹਾਏ ਜੀ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅੰਮ੍ਰਿਤ ਦੇ ਦਾਤੇ ਪੰਥ ਦੇ ਵਾਲੀ ਜੀ ਹੋ ਆਪ ਜੀ ਸਭ ਥਾਈ ਹੋਏ ਸਹਾਏ। ਦਸਵੇਂ ਪਾਤਸ਼ਾਹ ਕੇ ਆਤਮਕ ਸਰੂਪ ਬਾਣੀ ਦੇ ਬੋਹ ਸੰਸਾਰ ਦੇ ਤਾਰ ਖੰਡਾਂ ਬ੍ਰਹਿਮੰਡਾਂ ਚ ਬਰਾਜ ਮਾਨ ਹਜ਼ੂਰ ਦੇ ਪ੍ਰਤੱਖ ਦਰਸ਼ਨ ਦੀਦਾਰ ਕਰਦੇ ਖਾਲਸਾ ਜੀ ਸਾਹਿਬ ਬੋਲੋ ਜੀ ਵਾਹਿਗੁਰੂ। ਸੱਚੇ ਪਾਤਸ਼ਾਹ ਜੀ ਅੱਜ ਦੇ ਭਾਈ ਪਿਆਰੇ ਚਾਰ ਸਮਝਾਂ ਦੇ ਚਾਲੀ ਮੁਕਤੇ ਸਰਬੱਤ ਸ਼ਹੀਦਾਂ ਮਰੀਦਾਂ ਹੱਠੀਆਂ ਜਪੀਆਂ ਜਿਹਨਾਂ ਤੇਰਾ ਨਾਮ ਜਪਿਆ ਵੰਡ ਛਕਿਆ ਧਰਮ ਵਾਸਤੇ ਕੁਰਬਾਨੀਆਂ ਕੀਤੀਆਂ ਵਾਰਿਆਂ ਨਾਲ ਦੋ ਫਾੜ ਹੋਏ ਦੇਗਾਂ ਚੋਂ ਬਾਲੇ ਗਏ ਰੂੰ ਚ ਲਪੇਟ ਕੇ ਝੰਡਾ ਨਾ ਬੰਨ ਕੇ ਤੇਲ ਪਾ ਕੇ ਸਾੜੇ ਗਏ ਪੱਠਾਂ 'ਚ ਚੋਕੇ ਗਏ ਗੱਡੀਆਂ ਥੱਲੇ ਕੁਚਲੇ ਗਏ ਕੋਪਾਂ ਦੇ ਨਿਸ਼ਾਨੇ ਬਣੇ ਕੀਮਾ ਕੀਮਾ ਕਰਕੇ ਉਡਾਏ ਗਏ ਗੁਰੂ ਗੁਰੂ ਜਪਦੇ ਤੇਰੀ ਸਿੱਖੀ 'ਚ ਪੂਰਨ ਹੋਏ ਇਹਨਾਂ ਦੀ ਕਮਾਈ ਦਾ ਧਿਆਨ ਤਰਕੇ ਖਾਲਸਾ ਸਾਹਿਬ ਬੋਲੋ ਜੀ ਵਾਹਿਗੁਰੂ। ਸੱਚੇ ਪਾਤਸ਼ਾਹ ਤੇਰੀਆਂ ਬਜ਼ੁਰਗਵਾਰ ਮਤਾਵਾਂ ਸਿੰਘਾਂ ਨਾਲ ਜੰਗਾਂ ਯੁੱਧਾਂ 'ਚ ਜੂਝੀਆਂ ਪੱਟੜ ਸਿੰਘਾਂ ਦੀ ਸੇਵਾ ਕੀਤੀ ਜ਼ਾਲਮਾਂ ਦੀਆਂ ਜੇਲ੍ਹਾਂ ਅੰਦਰ ਬੈਠ ਕੇ ਸਵਾ ਸਵਾ ਮਣ ਦੇ ਕਿਲੇ ਪਿਛਲੇ ਬੀਤੇ ਖਨੇ ਖਨੇ ਪ੍ਰਸ਼ਾਦੇ ਗੁੜਗੜ ਪਾਣੀ 'ਤੇ ਗੁਜ਼ਾਰਾ ਕੀਤਾ ਬੱਚਿਆਂ ਦੇ ਟੋਟੇ ਕਰਵਾਏ ਗਲਾਂ 'ਚ ਹਾਰ ਪਵਾਏ ਨੇਜਿਆਂ 'ਤੇ ਟੰਗਵਾਏ ਸਿੱਖੀ ਦੇ ਪੂਰਨੇ ਪਾਏ ਇਹਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ ਵਾਹਿਗੁਰੂ। ਸੱਚੇ ਪਾਤਸ਼ਾਹ ਜੀ ਉਹ ਨਵੀਨ ਸਮੇਂ ਪ੍ਰਾਚੀਨ ਸਮੇਂ ਗੁਰੂ ਕੇ ਲਾਲ ਸੀਨਾ ਬਸੀਨਾ ਆਪਦੇ ਅਦਬ ਸਤਿਕਾਰ ਲਈ ਆਪਣੀਆਂ ਜਾਨਾਂ ਕੁਰਬਾਨ ਕਰਦੇ ਗਏ ਡਾਂਗਾਂ ਦੀਆਂ ਮਾਰਾਂ ਸਹਿੰਦੇ ਸੱਚੇ ਪਾਤਸ਼ਾਹ ਪੈਟਰੋਲ ਪਾ ਕੇ ਸੱਚੇ ਪਾਤਸ਼ਾਹ ਜੀ ਉਹ ਸਾੜਨ ਗਏ ਅਨੇਕਾਂ ਕ ਸਹਾਰਦੇ ਤੇਰੇ ਅਦਬ ਸਤਿਕਾਰ ਵਿੱਚ ਕਾਇਮ ਹੋਏ ਤੇਰੀ ਦਰਗਾਹ 'ਚ ਪਹੁੰਚੇ ਸੁਰਖਰੂ ਰੂਹ ਲੈ ਕੇ ਇਹਨਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਸਾਹਿਬ ਬੋਲੋ ਜੀ ਪੰਜੋ ਤਖਤਾਂ ਸਰਬੱਤ ਗੁਰਦੁਆਰਿਆਂ ਦੇ ਦਰਸ਼ਨ ਦੀਦਾਰ ਕਰਦੇ ਖਾਲਸਾ ਸਾਹਿਬ ਬੋਲੋ ਜੀ ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਭੋ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿੱਤ ਆਵੈ ਚਿੱਤ ਆਉਣ ਕਾ ਸਦਕਾ ਸਰਬ ਸੁਖ ਹੋਵੇ ਸਰਬ ਸੁਖ ਹੋਵੇ ਜਾ ਜਾ ਖਾਲਸਾ ਜੀ ਸਹਿ ਤਾਂ ਤਾਂ ਰਿਛਿਆ ਰਿਆਇਤ ਦੇਖ ਦੇਖ ਫਤਿਹ ਬਿਰਧ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਬਖਸ਼ੋ ਆਪਣੇ ਸਿੱਖਾਂ ਨੂੰ ਸਿੱਖੀ ਦਾਨ ਇਸ ਦਾਨ ਵਿਵੇਕ ਦਾਨ ਵਿਸਾਹ ਦਾਨ ਭਰੋਸਾ ਦਾਨ ਦਾਨ ਅਸਦਾਨ ਨਾਮ ਦਾਨ ਬਖਸ਼ੋ ਨਾਮ ਦਾਨ ਬਖਸ਼ੋ ਸਿੱਖਾਂ ਦਾ ਮਨ ਨੀਵਾ ਮਤ ਉੱਚੀ ਮਤ ਪਤ ਦਾ ਰੱਖਾ ਵਿਕਲਪ ਆਪਣੇ ਪਨ ਦੇ ਸਦਾ ਸਹਾਈ ਦਾ ਤਰ ਜੀਓ ਹਜ਼ੂਰ ਦੀ ਪਾਰ ਬਖਸ਼ਿਸ਼ ਲੈ ਸੰਕਾ ਆਪ ਜੀ ਨੇ ਸੱਚੇ ਪਾਤਸ਼ਾਹ ਇਸ ਗੋਬਰ ਸਰੀ ਦੀਆਂ ਸੰਕਾ ਨੂੰ ਸੱਚੇ ਪਾਤਸ਼ਾਹ ਇਹ ਸਲਾਮਾਂ ਪ੍ਰੋਗਰਾਮ ਬਖਸ਼ਿਸ਼ ਕੀਤੇ ਹਨ ਸੱਚੇ ਪਾਤਸ਼ਾਹ ਇਸ ਝਗੜੀ ਵਿੱਚ ਸੱਚੇ ਪਾਤਸ਼ਾਹ ਦੀ ਧਰਤਨ ਦੇਖੀ ਚਰਨ ਸਿੰਘ ਜੀ ਮੰਤਰੀ ਕੌਰ ਸਮੂਹ ਪਰ ਪਾਰ ਦੇ ਸੱਚੇ ਪਾਤਸ਼ਾਹ ਸੰਗਤਾਂ ਚਰਨ ਹਜ਼ੂਰੀ ਵਿੱਚ ਆਸਾ ਪਰਿਵਾਰ ਦੇ ਕੀਰਤਨ ਹੋਏ ਹਨ ਸੱਚੇ ਪਾਤਸ਼ਾਹ ਆਪ ਦੇ ਚਰਨਾਂ ਵਿੱਚ ਆਉਂਦਿਆਂ ਬਾਣੀ ਪੜ੍ਹਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋਈਆਂ ਜਾਣ ਬੱਚੇ ਜਾਣ ਕੇ ਬਖਸ਼ ਲੈਣਾ ਸੱਚੇ ਪਾਤਸ਼ਾਹ ਆਪ ਦੇ ਹਜ਼ੂਰ ਅਰਦਾਸ ਬੇਨਤੀ ਹੈ ਆਪਣੇ ਸੱਚੇ ਪਾਤਸ਼ਾਹ ਜੀ ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਂ ਸੋਹਾਵਾ ਰਾਮ ਰਾਜੇ ਕੀ ਸੁੰਦਰ ਸਵਾਮੀ ਧਾਮ ਭਗਤੇ ਬਿਸਰਾਮ ਆਸਾ ਲਗ ਜੀਤੇ ਜੀਓ ਮੰਤ ਨੇ ਗੁਲਤਾਨ ਸਿਮਰਤ ਪ੍ਰਭ ਨਾਮ ਹਰ ਅੰਮ੍ਰਿਤ ਪੀਵ ਕੇ ਜੀਓ ਦੇ ਅਨੁਸਾਰ
ਇਹ ਸੋਹਣੇ ਗੁੰਗੇ ਭਾਈ ਹਰਚਰਨ ਸਿੰਘ ਉਹਨਾਂ ਨੂੰ ਬਖਸ਼ਿਸ਼ ਕੀਤੇ ਹਨ ਸੱਚੇ ਪਾਤਸ਼ਾਹ ਪਾਪਾ ਪ੍ਰਭ ਆਪ ਸਿੰਘ ਦੇ ਜਨਮ ਦਿਨ ਦੀਆਂ ਖੁਸ਼ੀਆਂ ਅੰਦਰ ਸਾਰੇ ਸਮਾਗਮ ਦੀਆਂ ਖੁਸ਼ੀਆਂ ਅੰਦਰ ਸੱਚੇ ਪਾਤਸ਼ਾਹ ਆਪ ਦੀ ਪਵਿੱਤਰ ਜੂੜੀ ਵਿੱਚ ਕੜਾਹ ਪ੍ਰਸ਼ਾਦ ਦੇਗ ਸੱਜ ਕੇ ਹਾਜ਼ਰ ਹੋਈ ਹੈ ਤਿਆਰ ਕਰਦਿਆਂ ਦੀਆਂ ਸੁੱਖ ਸੰਪਣਾਂ ਦੀ ਮਾਫ਼ੀ ਬਖਸ਼ਦੇ ਹੋਏ ਅਨ ਪ੍ਰਕਾਰ ਭੋਜਨ ਬਹੁ ਕੀ ਏ ਬਹੁ ਵਿੰਜਨ ਮਿਸ਼ਟਾਏ ਕਰੀ ਪਾਕ ਸਾਲ ਸੋਚ ਪਵਿੱਤਰਾ ਹੁਣ ਲਾਵੋ ਭੋਗ ਹਰ ਲਾਏ ਆਪ ਜੀ ਭੋਗ ਲਾਓ ਸੀ ਪ੍ਰਸ਼ਾਦ ਸੰਗਤ ਵਿੱਚ ਤੇ ਜੋ ਜੋ ਸੀ ਪ੍ਰਸ਼ਾਦ ਛਕੇ ਸੁਹਾਸ ਸੁਹਾਸ ਵਾਹਿਗੁਰੂ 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 ਜਪੇ ਗਰੀਬ ਅਨਵਾਸ ਕਿਰਪਾ ਕਰੋ ਆਪਣੇ ਬੱਚਿਆਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਦੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਓ ਬਾਕੀ ਸਮਾਗਮਾਂ ਦੀ ਸੇਵਾ ਆਪਣੇ ਬੱਚਿਆਂ ਕੋਲੋਂ ਤਤਪਰ ਹੋ ਕੇ ਤਿਆਰ ਪ੍ਰਤਿਆਰ ਕਰਕੇ ਕਰਵਾਓ ਮੈਂ ਬੜਾ ਸੰਖਿਆਤ ਰੱਖੋ ਆਉਣ ਵਾਲੇ ਗੁਰੂ ਕੇ ਪਿਆਰਿਆਂ ਦੇ ਸਿਰ 'ਤੇ ਮੈਂ ਬੜਾ ਹੱਥ ਰੱਖਦੇ ਹੋਏ ਆਪ ਸਾਰੇ ਸਮਾਗਮਾਂ ਵਿੱਚ ਆਪਣੀ ਕਲਾ ਵਰਤਾਓ ਗਰੀਬ ਅਨਵਾਸ ਪਰਿਵਾਰ ਨੂੰ ਅੰਦਰੋਂ ਕਰੋ ਗੁਰਮਤਿ ਗੁਰਸਿੱਖੀ ਦੀ ਦਾਤ ਬਖਸ਼ਿਸ਼ ਕਰੋ ਆਪ ਦੇ ਹਜ਼ੂਰ ਇਸ ਵੇਲੇ ਜੀ ਕੀ ਅਰਦਾਸ ਆਪ ਜੀ ਦੇ ਚਰਨ ਕਮਲਾਂ ਪਾਸ ਸਿੱਖ ਪੜ੍ਹਦੇ ਸੁਣਦੇ ਸਤਿਵਾਤ ਲਾਏ ਵੰਦ ਨਾਨਕ ਨਾਮ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਹਰਾ ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇ ਜੋ ਕਰ ਕੋ ਮਿਲ ਕੋਚ ਹੈ ਕੋਜ ਸ਼ਬਦ ਮੈਂ ਲੈ ਆਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ ਮੇਰਾ ਕੰਤ ਨਾ ਪਾਵਾ ਚੋਲੜਾ ਪਿਆਰੇ ਕਿਉਂ ਤਨ ਸੇ ਜੈ ਜਾਏ ਹਉ ਕੁਰਬਾਨਾ ਜਾਉ ਮਿਹਰਬਾਨਾ ਹਉ ਕੁਰਬਾਨਾ ਜਾਉ ਹਉ ਕੁਰਬਾਨਾ ਜਾਉ ਤਿਨਾ ਕਹਿ ਲੈਣ ਜੋ ਤੇਰਾ ਨਾਂ ਲੈਣ ਜੋ ਤੇਰਾ ਨਾਂ ਤਿਨਾ ਕਹਿ ਹਉ ਸਭ ਕੁਰਬਾਨਾ ਜਾਉ ਰਹਾਉ ਕਾਇਆ ਰੰਗਨ ਜੇਤੀਆ ਪਿਆਰੇ ਪਾਈਆ ਨਾਂ ਮਜੀਤ ਰੰਗਣ ਵਾਲਾ ਜੇ ਰੰਗੈ ਸਾਹਿਬ ਐਸਾ ਰੰਗ ਨਾ ਡੀਟ ਜਿਨ ਕੇ ਚੋਲੇ ਰਤੜੇ ਪਿਆਰੇ ਕੰਤ ਤਿਨਾ ਕੈ ਪਾਸ ਧੂੜ ਤਿਨਾ ਕੀ ਜੇ ਮਿਲੈ ਜੀ ਕੋ ਨਾਨਕ ਕੀ ਅਰਦਾਸ ਆਪੇ ਸਾਜੇ ਆਪੇ ਰੰਗੇ ਆਪੇ ਨਦਰ ਕਰੇ ਨਾਨਕ ਕਾਮਨ ਕੰਤ ਪਾਵੈ ਆਪੇ ਹੀ ਰਾਵੇ ਆਪੇ ਸਾਜੇ ਆਪੇ ਰੰਗੇ ਆਪੇ ਨਦਰ ਕਰੇ ਨਾਨਕ ਕਾਮਨ ਕੰਤ ਪਾਵੈ ਆਪੇ ਹੀ ਰਾਵੇ ਵਾਹਿਗੁਰੂ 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 ਵਾਹਿਗੁਰੂ
ओंकार सतनाम करता पुरख निर्भव निर्वैर अकाल मूर्त अजूनि सगुण गुरु प्रसाद जम आदि सच जुगाद सच एपी सच नानक हो सी पी सच सोचै सोच न होवी जे सोचे लखवार चुपै चुप न होवी जे नाय रहा लिवतार भुखिया भुख न उतरे जे बन्ना पुरिया पार आकार हुक्म न कहा जाए हुक्मे होवन जी हुक्म लर वड्याए हुक्मे उत्तम नेज हुक्म लिख दुख सुख पाईआ एक ना हुक्मे बख्शीश एक हुक्मे सदा पुआईआ हुक्मै अंदर सब को बाहर हुक्म न कोय नानक हुक्म जे बुझै मैं कह न कोई गावै को तान होवै ते सैतान गावै को दाप जाना निशान गावै को गुण बढ़िया चार गावै को विद्या विखम विचार गावै को साज करे तनखे गावै को जी लै तरदे गावै को जापै दिसै दूर गावै को वेखै हादरा हदूर कथना कथिना आवै चोट कत कत कथि कोटि कोट कोट देंदा दे लेंदे थक पाए जुगा जुगंतर काहे काहे हुक्मी हुक्म चलाए राह नानक वेसा वे परवा साचा साहेब साच नाय पाख्या पाओ पार आखै मंगा दे दे दात करे दातार फिर के अगै रखिया जिस दसै दरबार महौके बोलन बोलिया जिस तरे प्यार अमृत वेला सच ना वढ़ियाई विचार करमी आवै कपड़ा नदरी मोख द्वार नानक ए वै जानिया सब आपे सुचार थाप्या ना जाए कीता ना होए आपे आप निरंजन सोए जिन से व्यतन पाया मान नानक गाविया गुणी निदान गाविया सुनिया मन रखिया पाओ दुख पर हार सो कर लै जाए गुरमुख नादम गुरमुख वेदम गुरमुख रिया समाई गुर ईश्वर गुर गोरख ब्रह्मा गुर पार्वती माई देहो जाना आखा नाहे कहना कथन ना जाए पुरा एक देह बजाए सब ना जिया का एक दाता सो मैं विसर ना जाए तीर्थ नावा जेतिस पावा विन भाणे के ना करी जेती सेठ उपाई वेखा विन कर ना के मिल ले मत विच रतन जवाहर मानक जे एक गुर की सिख सुनी पुरा एक देह बजाए सब ना जिया का एक दाता सो मैं विसर ना जाए तीर्थ नावा जेत पावा विन भाणे के ना करी जेती सिद्ध उपाई वेखा विन कर मा के मिले ले मत विच रतन जवाहर मानक जे गुर की सिख सुने पुरा एक देह बजाए सब ना जिया का एक दाता सो मैं विसर ना जाए जे जुग चारे आर जा होर सुने होए नवा खंडा वे जानिए नाल चला सब कोई चंगा ना रखाए कह जस किए तो जगले जे तस नजर न आवे तावात न पुछा के पीटा अंदर की का दोसी दोस्त रे नानक ने गुण गुण करे गुणवान त्या गुण दे देहा कोई न सुझे जे तस गुण कोय करे सुनिया सिद्ध पीर सर ना सुनिया तत् तबले आकार सुनिया दीप लो पाताल सुनिया पो न सकै पार नानक भगतां सदा विगास सुनिया दुख पाप का नास सुनिया ईश्वर ब्रह्मा इंद सुनिया मुख सलाहन मंद सुनिया योग युक्त तन भेद सुनिया शास्त्र सिमरत वेद नानक भगतां सदा विगास सुनिया दुख पाप का नास सुनिया सत्संग तो ज्ञान सुनिया अरसर कैश नाल सुनिया पढ़ पावै मान सुनिया लाग्या सहज ध्यान नानक भगतां सदा विगास सुनिया दुख पाप का नास सुनिया सरा गुणा के गाह सुनिया से पीर पातशाह सुनिया अंधे पारा सुनिया हाथ वास गाह नानक भगतां सदा विगास सुनिया दुख पाप का नास मन्ने की गत कही न जाए देखो कह पिछे पिछताए कागज कर्म लिखन हार मन्ने काबह कर्म विचार ऐसा नाम निरंजन होए देखो मन जाना मन कोई मन्ना सुख हुआ मन बुद्ध मन्ना सगल भगन की सुध मन्ना कोई छोटा ना खाए मन्ना झमका साध न जाए ऐसा नाम निरंजन होए देखो मन जाना मन कोई मन्ना मार्ग ठाक न पाए मन्ना पासों प्रगट जाए मन्ना मग न चल पंथ मन्ना धर्म से दीसन बंद ऐसा नाम निरंजन होए देखो मन जाना मन कोय मन्ना पावे मोख द्वार मन्ना परवारे साधार मन्ना तरा तारे गुर सिख मन्ना नाम पवना पेख ऐसा नाम निरंजन होए देखो मन जाना मन कोय पांच परवान पांच प्रधान पांचे पावे दरगे मान पांचे सोहा दारा जान पांचा पागुर एक ध्यान देखो कह करे विचार करते कह कर मैं ना ही सुमार कौल कर्म दया का को संतोख ताप रखे जन सूत देखो बुझा हो वह सुचार तबले उपर केता पार धरती हो तिस्ते पार तलाय कवन जोर
ਜੀ ਜਾਤ ਰੰਗਾ ਕੇ ਨਾਮ ਸਭ ਨਾ ਲਿਖਿਆ ਬੁੜੀ ਕਲਾਮ ਜੋ ਲੇਖਾ ਲਿਖੀ ਜਾਣਾ ਕੋਈ ਲੇਖਾ ਲਿਖਿਆ ਕੇਤਾ ਹੋਏ ਕੇਤਾ ਤਾਂ ਸਵਾਲ ਰੂਪ ਤੇ ਤੇ ਦਾਲ ਜਾਣਾ ਕੌਣ ਪੂਰ ਕੀਤਾ ਪਸਾਓ ਇਹ ਕੋਕੋ ਬਹੁ ਦੱਸਦੇ ਹੋਏ ਲੱਗ ਦਰਿਆਓ ਪੁਰਤ ਤੋਂ ਕਹਾ ਵੀ ਚਾਰ ਵਾਰਿਆਂ ਨਾਲ ਜਾਵਾਂ ਇੱਕ ਵਾਰ ਬੁਕੁਲ ਭਾਵਾ ਸਾਈ ਪਲੀ ਕਾਰਤੂ ਸਲਾ ਸਲਾਮਤ ਨਿਰੰਕਾਰ ਅਸੰਖ ਜਪ ਅਸੰਖ ਭਾਵ ਅਸੰਖ ਪੂਜਾ ਅਸੰਖ ਤਪ ਕਾਉ ਅਸੰਖ ਗ੍ਰੰਥ ਮੁਖ ਵੇਦ ਪਾਠ ਅਸੰਖ ਜੋਗ ਮਨ ਰਹਿ ਉਦਾਸ ਅਸੰਖ ਪਦ ਗੁਣ ਗਿਆਨ ਵਿਚਾਰ ਅਸੰਖ ਸਤੀ ਅਸੰਖ ਦਾਤਾਰ ਅਸੰਖ ਸੂਰ ਮੋਹ ਪਤਸਾਰ ਅਸੰਖ ਮੋਹ ਨਿਵ ਲਾਏ ਤਾਰ ਕੁਦਰਤ ਕਵਨ ਕਹਾ ਵੀ ਚਾਰ ਵਾਰਿਆਂ ਨਾਲ ਜਾਵਾਂ ਇੱਕ ਵਾਰ ਜੋਤੁਲ ਭਾਵਾ ਸਾਈ ਪਲੀ ਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਮੂਰਖ ਅੰਧ ਕੋਰ ਸੰਘ ਚੋਰ ਹਰਾਮ ਕੋਰ ਸੰਘ ਅਪਰ ਕਰ ਜਾਏ ਜੋਰ ਅਸੰਖ ਗੜਬੜ ਹੱਤਿਆ ਕਮਾਏ ਸੰਘ ਪਾਪੀ ਪਾਪ ਕਰ ਜਾਏ ਸੰਘ ਕੂੜਿਆਰ ਕੂੜੇ ਗਿਰਾਏ ਅਸੰਖ ਲੇਖ ਪਾਤ ਪਾਤ ਖਾਏ ਸੰਘ ਨਿਰਦਿਕ ਸਰ ਕਰੈ ਪਾਰ ਨਾਮ ਕੀਰ ਚਾਹੇ ਵੀ ਚਾਰ ਵਾਰਿਆਂ ਨਾਲ ਜਾਵਾਂ ਇੱਕ ਵਾਰ ਜੋਤੁਲ ਭਾਵਾ ਸਾਈ ਪਲੀ ਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਨਾਮ ਅਸੰਖ ਤਾਪ ਅਗਮ ਅਗਮ ਅਸੰਖ ਲੋਕ ਅਸੰਖ ਕਹਿ ਸੇ ਪਾਰ ਹੋਏ ਅਖਰੀ ਨਾਮ ਅਖਰੀ ਸਾਲਾ ਅਖਰੀ ਗਿਆਨ ਗੀਤ ਗੁਣਗਾ ਅਖਰੀ ਲਿਖਣ ਬੋਲਣ ਮਾਨ ਅਖਰਾ ਸਿਰ ਸੰਜੋਗ ਵਖਾਣ ਜਿਨ ਇਹ ਲਿਖੇ ਤੇ ਸਿਰ ਨਾਏ ਜਿਸ ਪਰਮਾਏ ਤੇ ਉੱਤੇ ਪਾਹੇ ਜੇਤਾ ਕੀਤਾ ਤੇਤਾ ਨਾਵੇਂ ਨਾਵਾ ਨਾਹੀਂ ਕੋਠਾ ਪੁਰਤ ਕਮ ਕਹਾ ਵੀ ਚਾਰ ਵਾਰਿਆਂ ਨਾ ਜਾਵਾਂ ਏਕ ਵਾਰ ਜੋ ਤੂੰ ਭਾਵਾ ਸਾਈ ਪਲੀ ਕਾਰ ਤੂੰ ਸਦਾ ਸਲਾਮਤ ਨਿਰੰਕਾਰ ਭਰੀਆ ਹੱਥ ਪੈਰ ਤਨ ਦੇ ਪਾਣੀ ਧੋਤਾ ਉਸ ਸਖੇ ਮੂਰਤ ਕਰੀਤੀ ਕੱਪੜ ਹੋਏ ਦੇ ਸਭ ਹੁਣ ਲਈਆ ਹੋਏ ਭਰੀਆ ਮਤ ਪਾਪਾ ਕਹਿ ਸੰਗ ਉਹ ਧੋਪਾ ਨਾ ਵਹਿ ਕੇ ਰਾਮ ਭੂਮੀ ਭਾਪੀ ਆਪਣੇ ਨਾਲੇ ਕਰਤਾ ਦਾ ਨਾ ਨਿਕਲਾ ਜਾ ਆਪੇ ਬੀਜ ਆਪੇ ਖਾਉ ਨਾਨਕ ਹੁਕਮੀ ਆਵਾ ਜਾ ਤੀਰਥ ਤਪ ਦਿਆ ਦਾ ਦਾਨ ਜੇ ਕੋ ਭਾਵਾ ਤਿਲਕਾ ਮਾਨ ਸੁਣਿਆ ਮੰਨਿਆ ਮਨ ਕੀਤਾ ਭਾਉ ਅੰਤਰ ਗਤ ਤੀਰਥ ਮਾਲ ਮਾਉ ਸਭ ਗੁਣ ਤੇਰੇ ਮੈਂ ਨਾ ਹੀ ਕੋਈ ਜ਼ਿੰਦਗੀ ਕੀਤੇ ਭਗਤ ਨਾ ਹੋਏ ਸੋ ਅਸਤ ਆਦਿ ਬਾਣੀ ਪਰਮਾਉ ਸਤ ਸਾਨ ਸਦਾ ਮਨ ਕਿਉਂ ਕਵਨ ਸੁਵੇਲਾ ਵਕਤ ਕਵਨ ਕਵਨ ਫਿਰ ਕਵਨ ਵਾਰ ਕਵਨ ਸੁਰਸ਼ੀ ਮਹਾਂਕਵਨ ਜਿਤ ਹੋਆ ਆਕਾਰ ਵੇਲ ਨਾ ਪਈਆ ਪੰਡਤੀ ਜੇ ਹੋਆ ਲਿਖ ਕਾਨ ਵਕਤ ਨਾ ਪਇਓ ਕਾਜੀ ਅਜੇ ਲਿਖ ਹੁੰਦੇ ਕੁਰਾਨ ਜਿਤ ਵਾਰ ਨਾ ਜੋਗੀ ਜਾਣਾ ਰੁੱਤ ਮਾਨ ਨਾ ਕੋਈ ਜਾਤਾ ਤਾਂ ਸਿਰ ਠੀਕੋ ਸਾਜੇ ਆਪੇ ਜਾਣਾ ਕੋਈ ਤਿਰਕਾ ਰਾਖਾ ਤਿਰਸਾ ਲਾਹੀ ਕਿਉਂ ਵਾਰ ਲਿਖ ਜਾਣਾ ਨਾਨਕ ਆਸਨ ਸਭ ਕੋ ਆਖਾ ਇੱਕ ਦੂ ਇੱਕ ਸਿਆਣਾ ਵੱਡਾ ਸਾਹਿਬ ਵੱਡੀ ਨਾ ਕੀਤਾ ਜਾਂ ਕਹੋਵੇ ਨਾਨਕ ਜੇ ਕੋ ਆਪੋ ਜਾਣਾ ਅੱਧਾ ਜਿਹਾ ਨਾ ਸੋਹਾ ਮਾਤਾ ਨਾ ਪਾ ਦਾਦਾ ਖਾਗਾ ਸਾ ਆਦਾ ਉੜ ਉੜ ਭਾਵ ਕੇ ਵੇਲ ਕਹਿਣ ਇੱਕ ਵਾਰ ਸਾਹਿਬ ਅਖਾਰ ਕਹਿਣ ਦੇ ਦਾ ਅਸਲ ਇੱਕ ਦਾ ਲੇਖਾ ਹੋਵੇ ਤਾਂ ਲਿਖਿਆ ਲੇਖਾ ਹੋਵੇ ਉਦਾਸ ਨਾਨਕ ਵੱਡਾ ਆਖੀਏ ਆਪੇ ਜਾਣੇ ਆਪ ਸਾਲਾਹੀ ਸਾਲਾਹੇ ਤੇ ਸੁਲਤਨਾ ਪਾਈਆ ਕਰੀਆ ਤੇ ਵਾਹ ਪਵਾ ਸਮੁੰਦਰ ਨਾ ਜਾਣਿਆ ਸਮੁੰਦਰ ਵਾਹ ਸੁਲਤਾਨ ਗਹਿਰਾ ਤੇ ਤੀ ਮਾਲ ਤਨ ਕੀੜੇ ਕੋਲ ਨਾ ਹੋਵੇ ਜਿਤ ਸਮਰਨ ਵਾਲੀ ਇਸਰਾ ਅੰਤ ਨਾ ਸਿਰ ਕੀ ਕਹਿ ਨਾਮ ਤੇ ਅੰਤ ਨਾ ਕਰਨਾ ਦੇ ਨਾਮ ਤੇ ਅੰਤ ਨਾ ਵੇਖਣ ਸੁਣ ਨਾਮ ਤੇ ਅੰਤ ਨਾ ਜਾਤਾ ਕਿਆ ਮਨ ਮਾਨ ਤੇ ਅੰਤ ਨਾ ਜਾਤਾ ਕੀਤਾ ਆਕਾਰ ਅੰਤ ਨਾ ਜਾਤਾ ਪਾਰਾ ਵਾਲਾ ਅੰਤ ਕਾਰ ਕੇਂਦੇ ਤੇ ਲਾਏ ਪਾਤੇ ਅੰਤ ਨਾ ਪਾਏ ਜਾਏ ਇਹ ਅੰਤ ਨਾ ਜਾਣਾ ਕੋਈ ਬਹੁਤਾ ਕੀਆ ਬਹੁਤਾ ਹੋਏ ਵੱਡਾ ਸਾਹਿਬ ਉੱਚਾ ਥਾਂ ਉੱਚੇ ਉੱਪਰ ਉੱਚਾ ਨਾ ਇਹੋ ਰੁਚਾ ਹੋਗਾ ਕੋਈ ਤੂੰ ਦਿੱਤੇ ਕੋਈ ਜਾਣਾ ਤੇ ਜੇ ਆਪ ਜਾਣਾ ਆਪ ਨਾਨਕ ਅਗਰੀ ਕਰਨੀ ਦਾ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤੇ ਨਾ ਕਮਾਏ ਕਿਸੇ ਮੰਗਾ ਜੋ ਲਪਾ ਕਿਸੇ ਮੰਦ ਨਹੀਂ ਵਿਚਾਰ ਕਿਸੇ ਕੰਮ ਟੁੱਟਾ ਦੇ ਕਾਰ ਕਿਸੇ ਲੈਲਾ ਮੁਕਰ ਪਾਏ ਕਿਸੇ ਮੂਰਤ ਸਾਹੀ ਕਾਹੇ ਕਿਸੇ ਦੁਰਪੂ ਸਦ ਮਾਰ ਇਹ ਤੇ ਦਾਸ ਤੇਰੀ ਦਾਤਾਰ ਮੰਦ ਖਲਾਸੀ ਭਾਣਾ ਕੋਈ ਹੋਰ ਆਪ ਨਾ ਸਕਾ ਕੋਈ ਜੇ ਕੋ ਖਾਏ ਤਾਂ ਆਪਣੇ ਪਾਏ ਉਹ ਜਾਣਾ ਜੇ ਕਿ ਮੌ ਖਾਏ ਆਪੇ ਜਾਣਾ ਹੈ ਆਪੇ ਦੇ ਆਖੇ ਸੇ ਤਰੀਕੇ ਕੇ ਜਿਸ ਨੂੰ ਬਖਸ਼ ਸੇ ਸਲਾਮ ਨਾਨਕ ਪਾਤਸ਼ਾਹੀ ਪਾਤਸ਼ਾਹ ਅਮੁੱਲ ਗੁਣ ਅਮਰ ਵੋ ਪਾਰ ਅਮਰ ਵੋ ਪਾਰੀ ਅਮੁੱਲ ਭੰਡਾਰ ਅਮੁੱਲ ਹਵਾ ਅਮੁੱਲ ਦਾ ਜਾਇ ਅਮੁੱਲ ਪਾਏ ਅਮੁੱਲ ਦਾ ਸਮਾਜ ਅਮੁੱਲ ਕਰਮ ਅਮੁੱਲ ਦੀਵਾਨ ਅਮੁੱਲ ਸੁਲ ਅਮੁੱਲ ਪ੍ਰਵਾਨ ਅਮੁੱਲ ਬਖਸ਼ਿਸ਼ ਅਮੁੱਲ ਨਿਸ਼ਾਨ ਅਮੁੱਲ ਕਰਮ ਅਮੁੱਲ ਪ੍ਰਵਾਨ ਅਮੁੱਲੋ ਅਮੁੱਲ ਆਖਿਆ ਨਾ ਜਾਏ ਆਪ ਆਖ ਰਹੇ ਲਾਏ ਆਖਿਆ ਵੇਦ ਪਾਠ ਕਾਨ ਆਖਿਆ ਪੜੇ ਕਰਮ ਗਿਆਨ ਆਖਿਆ ਬਲ ਮਹਿਫਿੰਦ ਆਖਿਆ ਗੋਪੀ ਤਾ ਗੋਬਿੰਦ ਆਖਿਆ ਈਸਰ ਆਖਿਆ ਸਿਰ ਆਖਿਆ ਕਿਤੇ ਕਿਤੇ ਬੁੱਧ ਆਖਿਆ ਜਾਨਵੇ ਆਖਿਆ ਦੇਵ ਆਖਿਆ ਸੁਰਦਾਰ ਮੁੰਜਾ ਸਿਵ ਕਹਿਤੇ ਆਖਾ ਆਖਣ ਪਾਏ ਕਿਤੇ ਕਹਿ ਉਤਰ ਜਾਏ ਇਹਤੇ ਕੀਤੇ ਹੋਰ ਕਰੇ ਤਾਂ ਆਖ ਨਾ ਸਕੇ ਕਿ ਜੇਵੜ ਪਾਵਾ ਤੇਵੜ ਹੋਏ ਨਾਨਕ ਜਾਣੈ ਸੱਚਾ ਸੋਏ ਦੇਖੋ ਆਖਿਆ ਬੋਲ ਵਿਗਾੜ ਤਾਂ ਲਿਖਿਆ ਸਿਰ ਗਾਵਾਰ ਅੰਗਾਵਾਰ ਸੋ ਦਰ ਕਿਹਾ ਸੋ ਕਰ ਗਿਆ ਵਿਧਵਾ ਸਭ ਸੰਭਾਲੇ ਵਾਜੇ ਨਾਲ ਅਨੇਕ ਅਸੰਖਾਂ ਕਿਤੇ ਵਾਵਨ ਹਾਰੇ ਕਿਤੇ ਰਾਤ ਪਈ ਸੋ ਕਈ ਅੰਕ ਕਿਤੇ ਗਾਵਨ ਹਾਰੇ ਗਾਵਾ ਤੁਹਾਨੂੰ ਪਾਉਣ ਪਾਣੀ ਦੇ ਸੰਤਰ ਗਾਵਾ ਰਾਜਾ ਧਰਮ ਦੁਆਰੇ ਗਾਵਾ ਚਿਤ ਗੁਪਤ ਲਿਖ ਜਾਣਾ ਲਿਖ ਲਿਖ ਧਰਮ ਵਿਚਾਰੇ ਗਾਵਾ ਈਸ਼ਰ ਬ੍ਰਹਮਾ ਦੇਵੀ ਸੋ ਸਤ ਦੁਆਰੇ ਗਾਵਾ ਇੰਦ ਅਦਾਸ਼ਨ ਬੈਠੇ ਦੇਵਤੇ ਆਦਰ ਨਾਲੇ ਗਾਵਾ ਸਿੱਧ ਸਮਾਧੀ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਜਤੀ ਸਤੀ ਸੰਤੋਖੀ ਗਾਵਾ ਵੀਰ ਕਰਾਰੇ ਗਾਵਨ ਪੰਡਤ ਪੰਡ ਰਖੀਸੇ ਜੀ ਉਦਮ ਵੇਦਾਂ ਨਾਲੇ ਗਾਵਾ ਮੋਹਨ ਮੋਹਨ ਸਭ ਦਾ ਬਚ ਪਿਆਲੇ
ਗਾਵਨ ਲਗਨ ਉਪਾਏ ਤੇਰੇ ਅਸਲ ਤੀਰਥ ਨਾਲੇ ਗਾਵਾ ਜੋਧ ਮਹਾਂਬਲ ਸੂਰਾ ਗਾਵਾ ਖਾਣੇ ਚਾਰੇ ਗਾਵਾ ਖੰਡ ਮੰਡਵਰ ਪੰਡਾ ਤਰਕਾ ਰੱਖੇ ਤਾਰੇ ਸੇ ਤੁਧ ਨੂੰ ਗਾਵਾ ਜੋ ਤੁਧ ਭਾਵਨ ਰੱਖੇ ਤੇਰੇ ਭਗਤ ਸਾਲੇ ਹੋ ਕੇਤੇ ਗਾਵਨ ਸੇ ਮੈਂ ਚੇਤਨਾ ਆਵਣ ਨਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸੱਚ ਸਾਹਿਬ ਸਾਚਾ ਸਾਚੇ ਨਾਏ ਹੈਪੀ ਹੋ ਸੀ ਜੈ ਨਾ ਜਾਸੀ ਰਚਨਾ ਜੈ ਰਚਾਈ ਰੰਗੀ ਰੰਗੀ ਭਾਤੀ ਕਰ ਕਰ ਜਿਨਸੀ ਮਹਾਰਾਜ ਨੇ ਉਪਾਏ ਕਰ ਕਰ ਵੇਖਿਆ ਕੀਤਾ ਆਪਣਾ ਜਿਵ ਤੁਸੀਂ ਵਡਿਆਈ ਜੋ ਤਿਸ ਭਾਵਾ ਸੋਈ ਕਰ ਸੇ ਹੁਕਮ ਨਾ ਕਰਨਾ ਜਾਏ ਸੋ ਪਾਤਸ਼ਾਹ ਸਾਹਾਂ ਪਾਤ ਸਾਹਿਬ ਨਾਨਕ ਰਹਿ ਨਰ ਜਾਏ ਮੁੰਡਾ ਸੰਤੋਖ ਛਨ ਪਦ ਚੋਰੀ ਧਿਆਨ ਕੀ ਕਰੇ ਬਕੂਤ ਖਿੰਠਾ ਕਾਲ ਕੁਆਰੇ ਕਾਇਆ ਜੋਤ ਕੰਡਾ ਪ੍ਰਤੀਤ ਆਈ ਮਾਨਤੀ ਸਗਲ ਜਮਾਤੀ ਮਨ ਜੀਤਾ ਜਗਜੀਤ ਆਦੇਸ਼ ਤਿਸਨ ਦੇਸ਼ ਆਦ ਅਨੇਰ ਅਨਾਦ ਅਨਾਹਤ ਜੋ ਜੁਗ ਏਕ ਹੋਵੇਸ ਬਹੁਤ ਗਿਆਨ ਦਿਆ ਭੰਡਾਰ ਕਰਕੜ ਵਾ ਜੈ ਨਾਥ ਆਪ ਨਾਥ ਨਾਥੀ ਸਭ ਜਾਤੀ ਰਿਤ ਸਦਵਰਾ ਸਾਧ ਸੰਯੋਗ ਜੋਗ ਦੋਇ ਭਾਗ ਚਲਾਵੈ ਵੇਖੇ ਆਵੈ ਭਾਗ ਆਦੇਸ਼ ਤਸਾਇਆ ਦੇਸ ਆਦ ਅਨੇਰ ਅਨਾਦ ਅਨਾਥ ਜੋ ਜੁ ਏਕ ਹੋਵੇਸ ਏਕਾ ਮਾਈ ਜੋ ਸੁਭਿਆਈ ਤੇ ਚੇਲੇ ਪ੍ਰਵਾਨ ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ ਜਿਵ ਤਿਸ ਭਾਵਾ ਤਿਵੈ ਚਲਾਵੈ ਜਿਵ ਹੋਆ ਪ੍ਰਮਾਨ ਉਹ ਵੇਖਾ ਉਹਨਾਂ ਬਦਲ ਨਾਲ ਬਹੁਤਾ ਇਹ ਵਡਾਨ ਆਦੇਸ਼ ਤਸਾਇਆ ਦੇਸ ਆਦ ਅਨੇਰ ਅਨਾਦ ਨਾਥ ਜੋ ਜੁ ਏਕ ਹੋਵੇਸ ਆਸਨ ਲੋਲ ਭੰਡਾਰ ਜੋ ਕੁਛ ਪਾਸ ਏਕਾ ਵਾ ਕਰ ਕਰ ਵੇਖਾ ਸਹਿਜ ਰਹਾ ਨਾਨਕ ਸੱਚੇ ਕੀ ਸਾਚੀ ਕਾਰ ਆਦੇਸ਼ ਤਸਾਇਆ ਦੇਸ ਆਦ ਅਨੇਰ ਅਨਾਦ ਨਾਥ ਜੁਗ ਜੁਗ ਏਕ ਹੋਵੇਸ ਇੱਕ ਦੂਜੀ ਬੋ ਲੱਖੋ ਹੈ ਲੱਖੋ ਵਾ ਲਖਵੀਸ ਲੱਖ ਲੱਖ ਗੇੜਾ ਆਕੇ ਏਕ ਨਾਮ ਜਗਦੀਸ਼ ਏਤ ਰਾਹੇ ਪਦ ਪਵੜਿਆ ਚੜਿਆ ਹੋਇਆ ਕੀਸ ਸੁਣ ਕਰਨਾ ਆਕਾਸ ਕੀ ਕੀਤਾ ਆਏ ਰੀਸ ਨਾਨਕ ਨਦਰੀ ਪਾਈ ਆ ਕੂੜੀ ਕੂੜਾ ਕੀਸ ਆਖਣ ਜੋ ਕਿਪਾਣਾ ਜੋ ਜੋ ਨਾ ਮੰਗਲ ਦੇ ਨਾ ਜੋ ਨਾ ਜੀਵਨ ਮਰਨਾ ਜੋ ਨਾ ਰਾਜ ਮਾਰ ਮਨ ਸੋ ਜੋ ਨਾ ਸੁਰਤੀ ਗਿਆਨ ਵਿਚਾਰ ਜੋ ਨਾ ਜੀਵਤੀ ਛੋਟਾ ਸੰਸਾਰ ਜਿਸ ਹੱਥ ਜੋਰ ਕਰ ਵੇਖਾ ਸੋਏ ਨਾਨਕ ਉੱਤਮ ਨੀਚ ਨਾ ਕੋਈ ਰਾਤੀ ਰੁੱਤੇ ਸਿੱਤੀ ਵਾਰ ਪਵਨ ਪਾਣੀ ਅਗਨੇ ਪਾਤ ਆਪ ਤਿਸ ਧਰਤੀ ਥਾਪ ਰੱਖੀ ਧਰਮ ਸਾਧ ਤਿਸ ਜੀ ਜੋਗ ਤੇ ਰਾਮ ਤਨ ਕੇ ਨਾਮ ਅਨੇਕ ਅਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਦਿੱਤਾ ਸੋਹਣ ਪੰਜ ਪ੍ਰਵਾਨ ਨਗਰੀ ਕਰਮ ਪਵਾਨ ਨਿਸ਼ਾਨ ਅੱਚ ਪਕਾਏ ਉੱਥੇ ਪਾਏ ਨਾਨਕ ਕਿਹਾ ਜਾਪਾ ਜਾ ਕਰਮ ਖੰਡ ਕਾ ਹੋ ਕਰਮ ਗਿਆਨ ਖੰਡ ਕਾ ਆਖੋ ਕਰਮ ਕੇਤੇ ਪਰਮ ਪਾਉਂਦੇ ਦਰਸਾਂ ਤੱਕ ਕੇਤੇ ਕਾਰ ਮਹੇਸ਼ ਕੇਤੇ ਪਰ ਮੈਂ ਕਾਲਕ ਗੜਿਆ ਰੂਪ ਰੰਗ ਕੇ ਵੇਸ ਕੇਤਿਆ ਕਰਮ ਭੂਮੀ ਮੇਰ ਕੇਤੇ ਕੇਤੇ ਰੂਪ ਵੇਸ ਕੇਤੇ ਸੂਰ ਕੇਤੇ ਕੇਤੇ ਮੰਡਲ ਦੇਸ ਕੇਤੇ ਸਿੰਘ ਬੋਧ ਨਾਥ ਕੇਤੇ ਕੇਤੇ ਦੇਵੀ ਵੇਸ ਕੇਤੇ ਦੇਵ ਬਨ ਮੁਨ ਕੇਤੇ ਕੇਤੇ ਰਤਨ ਸੌਂਤ ਕੇਤਿਆ ਖਾਣੀ ਕੇਤਿਆ ਬਾਣੀ ਕੇਤੇ ਪਾਤ ਮਿਰਤ ਕੇਤਿਆ ਸੁਰਤੀ ਸੇਵੂ ਕੇਤੇ ਨਾਨਕ ਅੰਤ ਨਾਥ ਗਿਆਨ ਖੰਡ ਮੈਂ ਗਿਆਨ ਪ੍ਰਚੰਡ ਤਿੱਥਾ ਨਾਲ ਨਾਲ ਕੋੜ ਆਨੰਦ ਸ਼ਰਮ ਕੰਡ ਕੀ ਬਾਣੀ ਰੂਪ ਤਿੱਥਾ ਕਾਲਕ ਘੜੀਆਂ ਬਹੁਤ ਅਨੂਪ ਤਾਕਿਆਂ ਗੱਲਾਂ ਕਥੀਆਂ ਨਾ ਜਾਏ ਦੇਖੋ ਬਹਿ ਪਿੱਛਾ ਪਿੱਛਾ ਹੈ ਤਿੱਥਾ ਘੜੀਆ ਸੁਰ ਆਪਣਾ ਦੋ ਤਿੱਥਾ ਘੜੀਆ ਸੁਰ ਤਿੱਥਾ ਕੀ ਸੁਧ ਕਰਮ ਖੰਡ ਕੀ ਬਾਣੀ ਜੋ ਤਿੱਥਾ ਹੋਰ ਨਾ ਕੋਈ ਹੋਰ ਤਿੱਥਾ ਜੋੜ ਮਹਾਂਬਲ ਸੂਰ ਮੈਂ ਰਾਮ ਰਿਹਾ ਭਰਪੂਰ ਤਿੱਥਾ ਸੀਤੋ ਸੀਤਾ ਮਹਿਮਾ ਮਾਏ ਤਾਂ ਕਿ ਰੂਪ ਨਾ ਕਦੇ ਨਹੀਂ ਜਾਏ ਨਾ ਉਹ ਮਰਿਆਣਾ ਠਾਕੇ ਜਾਏ ਜਨ ਕਹਿ ਰਾਮ ਵਸੈ ਮਨ ਮਾਏ ਤਿੱਥਾ ਭਗਤ ਵਸਾ ਕੇ ਲੋਕ ਕਰੇ ਆਨੰਦ ਸੱਚਾ ਮਨ ਸੋਏ ਸੱਚ ਖੰਡ ਵਸੈ ਨਿਰੰਕਾਰ ਕਰ ਕਰ ਵੇਖੈ ਨਜ਼ਰ ਨਿਹਾਲ ਤਿੱਥਾ ਖੰਡ ਮੰਡ ਖੰਡ ਮੰਡਲ ਪਰ ਪੰਡ ਦੇਖੋ ਕਥਾ ਦਾ ਅੰਤ ਨਾ ਤਿੱਥਾ ਲੋ ਲੋ ਅਕਾਰ ਜਿਵ ਜਿਵ ਹੁਕਮ ਪਿਆ ਦੇ ਕਾਰ ਵੇਖੈ ਵਿਰਸਾ ਕਰ ਵਿਚਾਰ ਨਾਮ ਕਥਨਾ ਕਾਲਦਾਸਾ ਜਪ ਤੁਹਾਰਾ ਤੀਰ ਸੰਨਿਆਸ ਐਰਨ ਵਸ ਵੇ ਪਿਆ ਭਉ ਖਲਾ ਅਗਨ ਤਪ ਤਉ ਭਾਂਡਾ ਭਉ ਅਮਰ ਸਿੱਧ ਭਾਰ ਕੜੀਆ ਸਭ ਸੱਚੇ ਟਕਸਾਲ ਜਨ ਕੋ ਨਜ਼ਰ ਕਰ ਦਿਲਦਾਰ ਨਾਨਕ ਨਗਰੀ ਨਜ਼ਰ ਨਿਹਾਲ ਸਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਤਪਤ ਮਹਾਤ ਦਿਲ ਸਰਾਰ ਤੋਂ ਪਾਈ ਖੁੱਲ੍ਹਾ ਸਿਵ ਜਲਤ ਚੰਗਿਆਈਆਂ ਬਰਿਆਈਆਂ ਵਾਚਾ ਕਰਮਾ ਦੂਰ ਕਰਨੀਆਂ ਨਿੱਕੇ ਨੇੜੇ ਕੇ ਦੂਰ ਜਿੰਨੇ ਨਾਮ ਧਿਆਇਆ ਗਏ ਨਿਸ਼ਕਤ ਕਾਲ ਨਾਨਕ ਤੇ ਮੁਕੁਜਲੇ ਕੇਤੀ ਛੁੱਟੀ ਨਾ ਸੋਧਾ ਲਾ ਦਾਸਾ ਮਹਾਲਾ ਪਹਿਲਾ ਇੱਕ ਓਂਕਾਰ ਸਤਿਗੁਰ ਪ੍ਰਸਾਦ ਸੋਧਾ ਤੇਰਾ ਕਿਹਾ ਸੋ ਕਰ ਕਿਹਾ ਜਿਤਲਾ ਸਰ ਸੰਭਾਲੇ ਵਾਜੇ ਤੇਰੇ ਨਾਲ ਅਨੇਕ ਅਸੰਖਾ ਕੇਤੇ ਤੇਰੇ ਬਾਗ ਹਾਰੇ ਕੇਤੇ ਤੇਰੇ ਰਾਗ ਤੇਰੀ ਚੌਂ ਕਹੀ ਹੈ ਕੇਤੇ ਤੇਰੇ ਗਾਵਨ ਹਾਰੇ ਗਾਵ ਤੂੰ ਨੋ ਪਾਉਣ ਕੌਣ ਪਾਣੀ ਦੇ ਸੰਤਲ ਗਾਵਾ ਰਾਜਾ ਕਰਨ ਵਾਰੇ ਗਾਵ ਤੂੰ ਨਚਤ ਗੁਪਤ ਲੈ ਜਾਣ ਲਿਖ ਲਿਖ ਕਰਨ ਵਿਚਾਰੇ ਗਾਵਨ ਤੂੰ ਮੈਂ ਜਿਸਰ ਜਨ ਮਾਂ ਦੇਵੀ ਸੋਹਣ ਤੇਰੇ ਸਦਾ ਸਵਾਰੇ ਗਾਵਨ ਤੂੰ ਮੈਂ ਸਿੰਘ ਦਿਨ ਰਾਜ ਤੋਂ ਬੈਠੇ ਦੇਵ ਪਿਆ ਕਰਨਾਲੇ ਗਾਵਨ ਤੂੰ ਨੋ ਸਿੱਧ ਸਮਾਧੀ ਅੰਦਰ ਗਾਵਨ ਤੂੰ ਨੋ ਸਾਧ ਵਿਚਾਰੇ ਗਾਵਨ ਤੂੰ ਨੋ ਜਤੀ ਸਤੀ ਸਿੰਘ ਚੌਕੀ ਗਾਵਨ ਤੂੰ ਨੋ ਵੀਰ ਕਰਾਰੇ ਗਾਵਨ ਤੂੰ ਨੋ ਪੰਡਤ ਪਾਂਡਵ ਜਿਸਰ ਦੂਜੋ ਮੇ ਦਾ ਨਾਲੇ ਗਾਵਨ ਤੂੰ ਨੋ ਮੋਹਨੀਆ ਮਨ ਮੋਹਨ ਸਭ ਮਾਚ ਪਿਆਲੇ ਗਾਵਨ ਤੂੰ ਨਾ ਰਤਨ ਉਪਾਏ ਤੇਰੇ ਆਸਰ ਤੂੰ ਨਾਲੇ ਗਾਵਨ ਤੂੰ ਨੋ ਜੋਤ ਮਹਾਂਬਲ ਸੂਰਾ ਗਾਵਨ ਤੂੰ ਨੋ ਖਾਣੇ ਪਿਆਰੇ ਗਾਵਨ ਤੂੰ ਨੋ ਖਾਣ ਮੰਦਰ ਬੈਨ ਮੰਡਾ ਰੰਗੀ ਰੰਗੀ ਪਾਤੀ ਕਰਤਾ ਜੈਸੀ ਮਾਇਆ ਜੀ ਨੇ ਉਪਾਈ ਕਰਤਾ ਦੇਖਿਆ ਕੀਤਾ ਆਪਣਾ ਜੋ ਤੁਸੀਂ ਵੜਿਆ ਜੋ ਤੁਸ ਪਾਵਰ ਸੂਰੀ ਕਰਤੀ ਫਿਰ ਹੁਕਮ ਨਾ ਕਰਨਾ ਜਾਏ ਸੋ ਪਾਤਸ਼ਾਹ ਨਾਨਕ ਰਹਿ ਨਾ ਜਾਏ ਆਸਾ ਮਾਨ ਨਾ ਪਹਿਲਾ
ਹੁਣ ਵੱਡਾ ਆਖਾ ਸਭ ਕੋਈ ਕਿਉਂ ਵੱਡਾ ਦਿੱਤਾ ਹੋਏ ਕਿਉਂ ਭਾਏ ਦਾ ਕਿਹਾ ਜਾਏ ਕਹਿੰਦੇ ਵਾਲੇ ਤੇਰੇ ਰਹਿਸ ਮਾਏ ਵੱਡੇ ਮੇਰੇ ਸਾਹਿਬਾ ਗੈਰ ਕਬੀਰਾ ਗੁਣੀ ਵੀਰਾ ਕੋਈ ਨਾ ਜਾਣਿਆ ਤੇਰਾ ਕੇਤਾ ਕੇਵਲ ਜੀਆ ਰਹਾ ਸਭ ਸੁਰਤੀ ਮੇਰੇ ਸੁਰਤ ਕਮਾਏ ਸਭ ਕੀਰਤੀ ਮੇਰੇ ਕਿਵੇਂ ਕਮਾਏ ਕਹਿੰਦੇ ਜਾਨੀ ਗੁਰ ਗੁਰਾਏ ਕਹਿੰਦਾ ਜਾਈ ਤੇਰੀ ਤੇ ਲੋੜਿਆਈ ਸਭ ਸੱਤ ਸਾਹਿਬ ਤਪ ਸਭ ਚ ਗਿਆ ਸਿੱਧਾ ਪੁਰਖਾ ਕਿਆ ਲਿਆ ਤੁਸੀਂ ਸਿੱਧੀ ਤੇਰਾ ਮੈਂ ਪਾਈ ਆਪਾਂ ਮੇਰਾ ਨਾਂ ਠਾਕ ਰਹਾਈਆਂ ਆਖਣ ਵਾਲਾ ਕਿ ਆ ਵਿਚਾਰਾ ਸਿਰ ਤੇ ਪਰੇ ਤੇਰੇ ਭੰਡਾਰਾ ਜਿਸ ਕੰਦੇ ਦਿਸਾ ਕਿਆ ਚਾਰਾ ਨਾਨਕ ਸੱਤ ਸਵਾਰਣਾ ਰਾਜ ਸੰਭਾਲਦਾ ਪਹਿਲਾ ਆਖਾਂ ਜੀਵਾ ਮਿਸਰਾ ਮਰ ਜਾਓ ਆਖਣੇ ਔਖਾ ਸਾਚਾ ਨਾਉ ਸਾਚੇ ਨਾਲ ਕੀ ਰਾਜਾ ਕੋਸੋ ਚਿੰਤਾ ਕਰ ਚਲਿਆ ਦੂ ਸੋਟੋ ਵਿਸਰਾ ਮੇਰੀ ਮਾਇ ਸਾਚਾ ਸਾਹਿਬ ਸਾਚਾ ਨਾਇ ਰਹਾ ਸਾਚੇ ਨਾਮ ਕੀ ਤਿਲ ਵਡਾਈ ਆਪ ਧੱਕੇ ਕੀਮਤ ਨਹੀਂ ਪਾਏ ਜਿਸ ਸਭ ਮਿਲ ਕੇ ਆਖਣ ਪਾਏ ਵਧਾ ਨਾ ਹੋਗਾ ਕਾਲ ਨਾ ਜਾਏ ਨਾ ਉਹ ਮਰਾ ਨਾ ਹੋਗਾ ਸੋ ਦਿੰਦਾ ਰਹਿਣਾ ਚੁੱਪਾ ਹੋਣੇ ਹੋ ਮਾਏ ਹੋਏ ਨਾ ਉਹ ਹੋਆ ਨਾ ਉਹ ਹੋਏ ਜੇ ਮੈਂ ਆਪ ਤੇ ਤੇਰੀ ਜਾਤ ਜਿਨ ਮੇਰੇ ਕਰਤਾ ਕੀਤੀ ਰਾਸ ਸਰਸਨ ਸਾਰਾ ਏਕਮ ਜਾਤ ਨਾਨਕ ਨਾਲਾ ਬਾਸ ਨਾਤ ਦਾ ਗੁਜਰੀ ਮਹੱਲਾ ਚੌਥਾ ਹਰ ਕੇ ਹਨ ਸਤਿਗੁਰ ਸਤਿਪੁਰਸਾ ਦੋਨੋਂ ਕਰੋ ਕਰ ਪਾਸ ਹਨ ਪੀਰੇ ਕਿਨ ਸਤਿਗੁਰ ਸਿੰਧਾਈ ਕਰਦੇ ਹਨ ਨਾਮ ਪ੍ਰਗਾਸ ਮੇਰੇ ਗੀਤ ਗਰਦੇ ਮੁੱਖ ਰਾਮ ਨਾਮ ਪ੍ਰਗਾਸ ਗੁਰਮੁਖ ਨਾਮ ਮੇਰਾ ਪ੍ਰਾਣ ਸਿਖਾਏ ਹਰ ਖੇਰ ਤਾਂ ਰੇਲਾ ਰਾਤ ਰਹਾ ਹਰ ਜਨ ਕੇਵਲ ਭਾਵ ਮਿਲੇ ਜਨ ਹਰ ਹਰ ਸਭ ਦਾ ਹਰ ਪਿਆਸ ਹਰ ਹਰ ਨਾਮ ਮਿਲਿਆ ਤੇ ਸਤਸੰਗ ਸੰਗਤ ਗੁਰ ਪ੍ਰਗਾਸ ਜਨ ਹਰ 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 ਰਸ ਨਾਮ ਦਾ ਪਾਇਆ ਤੇ ਭਾਗ ਨਹੀਂ ਜਮ ਪਾਸ ਜੋ ਸਤਿਗੁਰ ਸੰਤ ਸਾਹਿਤ ਨਹੀਂ ਆਇਆ ਤ੍ਰਿਗ ਜੀਵੇ ਤ੍ਰਿਗ ਜੀਵਾਸ ਜਿਨ ਹਰ ਜਨ ਸਤਿਗੁਰ ਸੰਗਤ ਪਾਈ ਤਨ ਤੁਰ ਮਾਸਤਰ ਲਿਖਿਆ ਲਪਾਲ ਧੰਨ ਧੰਨ ਸਤ ਸੰਗਤ ਜਿਨ ਹਰ ਰਸ ਪਾਇਆ ਮਿਲ ਜਨ ਨਾਨਕ ਨਾਮ ਪ੍ਰਗਾਸ ਗੁਜਰੀ ਮਹਾਂ ਰਾਹ ਗੁਜਰੀ ਮਹਾਂ ਲਾਪਾਂ ਜਵਾ ਕਾਹੇ ਰੇ ਮਨ ਪਿਤਰਾ ਉਦਨ ਜਾ ਆਹਰ ਹਰ ਗਿਉ ਪੜਿਆ ਸਹਿਲ ਪੱਤਰ ਮੈਂ ਜਾਣ ਕਰ ਪਾਇਆ ਤਾਂ ਤਾਂ ਰੇਤ ਆਗੇ ਕਰ ਚਲਿਆ ਮੇਰੇ ਮਾਂ ਜੀ ਸਤ ਸੰਗਤ ਜਿਲੇ ਸੋ ਤਰਿਆ ਗੁਰਪ੍ਰਸਾਦ ਪਰਮ ਪਦ ਪਾਇਆ ਸੁਖੇ ਕਾਸ਼ ਨ ਹਰਿਆ ਰਹਾ ਜਨ ਪਿਤਾ ਲੋਕ ਸੁਖ ਮੰਨਤਾ ਕੋਈ ਨਾ ਕਿਸੇ ਭਰਿਆ ਸਿਰ ਸੇ ਰਿਜ ਸਮਾਹੇ ਠਾਕਰ ਤਾਹੇ ਮਨ ਪਉ ਭਰਿਆ ਉਡੇ ਉਡ ਅਮਰ ਸਾਹਿਬ ਉਸ ਤਿਸ ਪਾਛੇ ਬਚਰੇ ਸ਼ਰਿਆ ਤਿਨ ਕਵਨ ਖਲਾਲਾ ਕਵਨ ਚਰਾਵਾ ਮਨ ਮਾ ਸਿਮਨ ਕਰਿਆ ਸਭ ਨਾਮ ਦਾ ਸਪਸ਼ਟ ਸਿਧਾਨ ਮਾਤਰ ਤਰ ਤਰ ਕਰਿਆ ਜਾ ਨਾਨਕ ਬਾਲ ਬਾਲ ਸਾਧ ਬਾਲ ਜਾਇਆ ਤੇਰਾ ਹੰਤ ਨਾ ਭਾਰਾ ਬਰਿਆ ਰਾਗ ਆਸਾ ਮਹੱਲਾ ਚੌਥਾ ਸੋ ਪੁਰਖ ਇੱਕ ਓਂਕਾਰ ਸਭ ਗੁਰਪ੍ਰਸਾਦ ਸੋ ਪੁਰਖ ਨਿਰਜਨ ਹਰ ਪੁਰਖ ਨਿਰਜਨ ਹਰ ਮਾ ਗੰਬਾ ਪਾਰਾ ਸਭ ਧਿਆਵਾ ਸਭ ਧਿਆਵਾ ਤੂੰ ਜੀ ਅਸ ਤੇ ਸਜਨ ਹਾਰਾ ਸਭ ਜੀ ਤੁਮਾਰੇ ਜੀ ਤੂੰ ਜੀਆਂ ਕਾ ਦਾ ਤਾਰਾ ਹਰ ਧਿਆਵੋ ਸੰਤੋ ਜੀ ਸਭ ਜੋ ਗੁਰ ਸਾਰਨ ਹਾਰਾ ਹਰ ਆਪੇ ਠਾਕਰ ਹਰ ਆਪੇ ਸੇਵਕ ਜੀ ਕਿਆ ਨਾਨਕ ਜਾ ਕੇ ਵਿਚਾਰਾ ਤੂੰ ਵਰਤ ਦੇ ਅੰਦਰ ਸਭ ਗ੍ਰੰਥ ਜੀ ਹਰ ਇੱਕੋ ਤੂੰ ਸਮਾਣਾ ਹਿਤ ਦਾਤੇ ਇੱਕ ਤੇ ਸਾਰੇ ਜੀ ਸਭ ਤੇਰੇ ਜੋ ਜੋ ਰਾਣਾ ਤੂੰ ਆਚੇ ਦਾ ਆਪੇ ਲੋਕਾ ਜੀ ਉਹ ਤੁਲਨ ਵਰਨਾ ਜਾਣਾ ਤੂੰ ਪਾਲ ਰਹਿਣ ਜਾਣਾ ਜੀ ਤੇਰੇ ਕਿਆ ਮਨ ਆਹੋ ਖਾਣਾ ਜੇ ਜੋ ਸੇਵਾ ਤੁਸ ਜੀ ਜਨ ਦਿਨ ਪ੍ਰਵਾਉਣਾ ਹਰ ਧਿਆਵਾ ਹਰ ਧਿਆਵਾ ਤੁਸ ਜੀ ਸੇ ਜਨ ਜੋ ਸਰ ਸੁਖਵਾਸੀ ਸੇ ਮੁਕਤ ਸੇ ਮੋਤ ਪਏ ਜਿਨ ਹਰ ਧਿਆ ਜੀ ਤਨ ਤੁਸ ਜੀ ਜਮ ਕੇ ਪਾਸੀ ਜਿਨ ਭੋਜਨ ਹਰ ਦਿਨ ਪਾ ਕੇ ਆਏ ਜਿਨ ਦਾ ਬਹੁਤ ਸਭ ਵਾਸੀ ਜਨ ਸੇਵਾ ਨੂੰ ਸੇਵਾ ਦਾ ਹਰ ਜੀ ਤੇ ਹਰਾ ਰੂਪ ਸਮਾਸੀ ਸੇ ਤਨ ਸੇ ਜਨ ਜਿਨ ਹਰ ਧਿਆ ਜੀ ਜੇ ਨਾਨਕ ਤੈਨ ਬਲ ਜਾਤੀ ਤੇਰੀ ਭਗਤ ਤੇਰੀ ਭਗਤ ਭੰਡਾਰ ਜੀ ਭਰੇ ਬਿਆੰਤ ਮਿਆਨਤਾ ਤੇਰੇ ਭਗਤ ਤੇਰੇ ਭਗਤ ਸਲਾਹ ਤੁਰ ਜੀ ਹਰ ਅੰਤ ਅਨੇਕ ਨਾਨਤਾ ਤੇਰੀ ਅੰਤ ਤੇਰੀ ਹਰ ਕਰਿਆ ਹਰ ਪੂਜਾ ਜੀ ਤਪ ਤਾਪ ਜਟੇ ਬਿਆੰਤਾ ਤੇਰੇ ਅਨੇਕ ਤੇਰੇ ਅਨੇਕ ਪੜੇ ਬਹੁਤ ਸਿਮਰਤ ਸਾਸਤ ਜੀ ਕਰ ਕਿਰਿਆ ਹਰ ਕਰਮ ਕਰਾਂਤਾ ਸੇ ਭਗਤ ਸੇ ਭਗਤ ਭਰੇ ਜਾ ਨਾਨਕ ਜੀ ਜੋ ਭਾਵਨਾ ਮੇਰੇ ਹਰ ਭਗਵਾਨ ਦਾ ਤੂੰ ਆਦਿ ਤੁਰ ਕੇ ਪਰੰਪਰ ਕਰਤਾ ਜੀ ਤੁਰ ਗੇਵੜਾ ਨਾ ਕੋਈ ਤੂੰ ਜੁਗ ਜੁਗ ਏਕੋ ਸਦਾ ਕਰਾਂ ਤੇ ਏਕੋ ਜੀ ਤੂੰ ਨੇ ਚਰਤਾ ਸੇ ਤੁਰ ਆਪਣੇ ਭਾਵਨਾ ਸਹੀ ਵਰਤਾ ਜੇ ਤੂੰ ਆਪੇ ਕਰਿਆ ਸੋ ਹੋਈ ਤੁਰ ਆਪੇ ਸਿਰ ਸਾਹ ਪਾਈ ਨਹੀਂ ਤੁਰ ਆਪੇ ਸਿਰ ਸਾਹ ਹੋਈ ਜੇ ਨਾਨਕ ਗੁਣ ਜਾਣਾ ਸਕਤੇ ਕੇ ਵੀ ਜੋ ਸਰ ਸਹਿਤਾ ਜਾਣਾ ਵੀ ਆਸਾ ਮਹਾਂ ਦਾ ਚੌਥਾ ਤੂੰ ਗਾਤਾ ਸਚਾਰ ਮੈਂ ਦਾ ਸਾਈਂ ਜੋ ਤੋਂ ਭਾਵਾ ਸੋਈ ਤੀ ਸੀ ਜੋ ਤੂੰ ਦੇ ਸੋਹ ਪਾਈ ਰਹਾ ਸਭ ਤੇਰੀ ਤੋਂ ਸਭਨੀ ਧਿਆ ਜਿਸਨੂੰ ਕਿਰਪਾ ਕਰੇ ਤੇ ਨਾ ਵਤਨ ਪਾਇਆ ਗੁਰਮੁਖ ਲਾਤਾ ਮਨ ਮੁਖ ਪਾਇਆ ਤੁਰ ਆਪ ਛੋੜਿਆ ਆਪ ਮਨਾਇਆ ਤੂੰ ਦਰਿਆਓ ਸਭ ਤੋਂ ਜੀ ਮਾਇਆ ਤੁਝ ਬਿਨ ਦੂਜਾ ਕੋਈ ਨਾ ਹੈ ਜੀ ਜਾਸਰ ਤੇਰਾ ਖੇਲ ਵਜੋ ਮੈਂ ਵਿਛੜਿਆ ਸੰਜੋਗੀ ਮੇਰੇ ਜਿਸਨੂੰ ਤੂੰ ਜਨਾ ਸੋਈ ਜਨ ਜਾਣਾ ਹਰ ਗੁਣ ਸਾਧੀ ਆਪ ਕਾਣਾ ਜਿਹਨਾਂ ਸਿਰੇ ਤੁਸ ਪਾਇਆ ਸਿਰ ਦੇਵਿਆ ਨਾਮ ਸਮਾਇਆ ਤੂੰ ਆਪੇ ਕਰਦਾ ਤੇਰਾ ਕਿਆ ਸਭ ਹੋਏ ਉਹਦੇ ਬਿਨ ਦੂਜਾ ਆਉਣ ਨਾ ਕੋਈ ਤੂੰ ਕਰ ਕਰ ਵੇਖਿਆ ਜਾਣਾ ਸੋਏ ਜਾਣਾ ਤੂੰ ਗੁਰਮੁਖ ਪ੍ਰਗਟ ਹੋਏ ਆਸਾ ਮਹਾਂ ਦਾ ਪਹਿਲਾ ਤੇ ਸਰ ਵਾਡਾ ਪਹਿਲਾ ਨਾ ਆਸਾ ਪਾਣੀ ਪਾਉਤ ਨੇ ਕਿਆ ਪਾਉਣ ਤੇ ਜੋ ਪਾਸ ਨੇ ਚੱਲਾ ਹਮ ਤੇ ਕਿਆ ਦਾ ਦੂਗਿਆ ਨੇ ਮਨ ਏਕ ਨਾ ਜਤ ਸੰਬੋਲ ਮਨਾ ਹਰ ਬਿਸਰ ਦਾ ਤੇਰੇ ਗੁਣ ਗਲਿਆ ਰਹਾ ਨਾ ਹੋ ਜਤੀ ਸਤੇ ਨਹੀਂ ਪੜਿਆ ਮੂਰਖ ਮੁਗਦਾ ਜਾਣ ਪਿਆ ਪਾਨਵਤ ਨਾਨਕ ਤਿੰਨ ਕੀ ਸ਼ਰਧਾ ਜਿਨ ਤੂੰ ਨਾ ਹੀ ਵਿਸਰਿਆ ਆਸਾ ਮਹੱਲਾ ਪੰਜਵਾ ਪਈ ਪ੍ਰਾਪਤ ਮਾਨਕ ਦੇਵਰੀਆ ਗੋਬਿੰਦ ਮਿਲ ਕੇ ਇਹ ਤੇਰੀ ਵਰੀਆ ਅਵਰ ਕਾਰ ਤੇਰਾ ਕਿਤੇ ਨਾ ਕੰਮ ਦੇ ਸਾਧ ਸੰਗਤ ਭੱਜ ਕੇਵਲ ਨਾਮ ਸਰੰਜਾਮ ਲਾਲ ਪਵਜ ਤਪਦਾ ਜਨ ਦਿੱਤਾ ਜਾਤ ਰੰਗ ਮਾਇਆ ਪੈ ਰਹਾ ਜਬ ਤਬ ਸੰਗਮ ਧਰਮ ਨਾ ਕਮਾਇਆ ਸੇਵਾ ਸਾਧ ਨਾ ਜਾਣਿਆ ਹਰ ਰਾਇਆ ਕਹੋ ਨਾਨਕ ਹਮ ਨਿਜ ਕਰਮਾ ਸ਼ਰਨ ਕਰੇ ਕੀ ਰਾਖੋ ਸ਼ਰਮਾ ਸੋਹਿਲਾ ਰਾਗੋੜੀ ਦੀਪ ਕੀ ਮਹੱਲਾ ਪਹਿਲਾ ਇੱਕ ਓਂਕਾਰ ਸਤਿਗੁਰ ਪ੍ਰਸਾਦ
जय कर की आखिया करते कावे विचार होते कर गावो सोहिला सिपो सृजन हार तुम गावो मेरे अंदर पाव का सोहिला हो वारी जित सोहिले सदा सुख होए रहो नित नित जेड़े समारे देखेगा देव हाल तेरे दाने कीमत ना तो वातिस दाते कम सवाल संबत साहा लिखे मेरे कर पावो तेल देव सजन असीस ने जो होगा सहल सुमेर कर कर रहो पहुंचा सदे जत पौन सदन हरा सिमरिय नानक से दे आवन रागा सामान ला पहला शह कर शह गुर शह उपदेश गुरु गुरु एक हो गए संदेह बाबा जय कर कर देखी तो सो कर लाख बुलाई तो रहा बस वे चशिया कड़िया पहरा देती बारी माँ हुआ सूर एक हो रोत अनेक नान ताते के कहते वे सरार तनासरी महा ला पहला गगन में थाल लालचंद दीर्घ बने तारका मंडल जंक मोती तूफान आन लोकों में जबरों करे सगल बन रहे प्लांति ज्योति कैसी आरती हुए पावखंडना तेरी आरती अनाता सावधान जानते तेरी रहो सहस तब नक नैन तो ही को सहस न मुझ एक तो ही सहस पद निबल नान एक पद गंध में सहस तब गंध चात मोही सब मैं जो जो था सोई दस्त चानन सब मैं चानन हुए गुरसा की जोत पारगट हुए जोत पावा सो आरती हुए हर चान कौन मकरान लो थोड़ा धर्मो खाहे प्यासा कृपा जलते नानक सारंग को हुए जाते तेरा नाय वासा राग हो पूर्वी महला चौथा काम क्रोध अगर को पर्यावरण साधु खंडे खंडा है पूर्व में लेख के लिखे गुर पाया मन हरले मंडल मंडा है तर साधु अंजलि पुर वड्डा है कर जौ पुर वड्डा है रहा सात हर साधन जाने आते ने अंतर को मैं कंडा है जो जो चला चुबा दो पावे जम काल सया से डंडा है हर जन हरा नाम सुमाने दो जन मन तो खंडा है नाशी पुर पाया पर देशन को सो खंड में मंडा है हम गुरु मसीह कर तेरे हर राख राख और वड्डा है जन नानक नाम अदा के हर नाम में ही सुख मंडा है गा करो मिलाते सुनो मेरे मीता असम टहर की बेला पीला काट चलो हर रहा आगे बसन सहेला और कटा जंस रह नारे मन गुरु में निवास सारे रहा यो संसार विकार संसार में तरयो ब्रह्म ज्ञाने जिसे जिगाए पियावा ए रस अकात कथा तन जाने जाको आए सोई भी हर जो हर गुरते मने बसेरा निज कर महल पावो सुख साई दे बोल न होए गुरु तेरा अंतर जाने पुरख में दाते श्रद्धा मन की पूरे नानक दास यह सुख मांगा मोको कर संतन की चूरे एक ओंकार सतगुर प्रसाद राग श्री राग महला पहला घर पहला मोती का मंदिर उसरा रतने ता हुए जड़ाओ कस्तूर पुंगू अगर चंदन दीप लीप आवे चाओ मत देख भूला बिसरा तेरे चेतना आवे ना हर बिन जियो जल बल जाओ मैं अपना गुर पूछ देखा अगर ना ही था रहा धरती ता हीरे लाल जड़ती पलंग लाल जड़ाओ मोहने मुख मोट मोहनी मुख मणि सोहा करे रंग पसाओ मत देख भूला विसरा तेरे चेतना आवे ना सिद्ध होवा सिद्ध लाई विद आखा आओ गोत पागट हुए पैसा लोक राखा पाओ मत देख भूला विसरा तेरा चेतना आवे ना सुल्तान हुआ मेल लश्कर तख्त राखा पाओ हुक्म हासिल करी बेटा नानक ऐसा भाव मन देख भूला विसरा तेरा चेतना आवे ना श्री राग महला पहला और कोटि मेरी आत्मा पवन पिया अप्याओ चंद सूर्य जो गुफा में देखा सुखने सुखने सो ना था कि तेरी कीमत ना पवे हो केवल आखा ना साचा नरे कार हरी था सोचन आखे आखना जे पावे करे तुम आए रहो कुसा कटिया वार वार तीसर तीसर पाए अग्गी सेती जालिया पासम सेती जल जाओ पीते जी कीमत ना पवाए हो केवल आखा ना पंखी होता जे पवा सह समाने जाओ नजरी किसे ना आलू ना कुछ किया ना खाओ पीते जी कीमत ना पवाए हो केवल आखा ना नानक काल के लाख मना पल पल पीचा पाओ मस्ती तोड़ना आवे लेखन पाण चलाओ पीते जी कीमत ना पवाए हो केवल आखा ना सी राग महला पहला लेखा बोलन बोलना लेखा खाना खाओ लेखा वर चलाइया लेखा सुन देखाओ लेखा शाह लवाइया पढ़े के पुछन जाओ बाबा माया बाबा माया रचना तो अंधे नाम सारे नाकिस ए ना ओह रहा जीवन मरना जाए क्या इतना खा जाए कार जितने वैसे मिलाइया तितने कोई न चलियो ना रोगन माले जेते सब मन है पांडवरा सब कोई आता है बहुत बहुत काटना आता है कोई केमरू के ना पाया कहना कहना बड़ा हुए साचा साहब एक तू होर जिया कहते लोग नीचा अंदर नीचा तो नीची हुआ तो नीचा नानक सुनकर संसार घटिया सो कह रिजल्ट दिखा नीच समाजिया दिखा नजर तेरी बख्शी श्री राम महान दापेगा लाभ कुत्ता पूर्ण चूड़ा खट्ठा खा दामरदा पर निंदा परमलोर मुख सुधि अगन क्रोध अगन क्रोध चंदान रास कास आप सदाना एक कर मेरे मेरे करतार उत्तम से दरे और तुम कहिए
बीज कर्म रह रोए रहा रस सोय ना सूर पा कामन रस रस सोय ना रस रूपा कामन रस परम परम की वास रस घोड़े रस से जा मंदिर रस मीठा रस मास इते रस शरीर के कठना निवास इत बोलिए पत पाई ऐसे बोलिया परवान इसका बोल भी गुच्छना सुन मूर्ख अजान मूर्ख मन अजान जो तिस पावे से भले हो के हान तिन मत तिन पत तिन धन भले जिन हृदय रहे समाए तिन का क्या सलाहना सच मिलिया तिन सोफिया राखण कहो दरबार नानक सचे को सच जान सेवे तेरी तरगे चल मान रखो सच सरा गुड़ सच सरा गुड़ बाहरा जिस विच सच्चा नाम सुन है सुन वखाणा जितड़े हों तिन बलिहार हों तिन बलिहार जा ता मन की वा जानिए जा महली पाए थाओ नाम वीर चंगियाईया सत परम धनवास ता मुख हो है उजला लख लख दाती एक दात दुख तिसै पहै आखिया सुख तिसै ही पास चौके मनो सारिया जाके दी प्राण तिस विण सब पवित्र है जेता पैन खान और गला सब कूड़िया तुस पावै परवान श्रीराम मंगला पहला डाल हो कस कस मस कस मस कर मत कागद कर सार पाओ कलम कर चित लेखा चित लिखारी गुर पुछ लिख विचार लिख नाम सलाहा लिख लिख अंत ना पारा वार बाबा ए लिखा लिख जान जिथे जिथे लिखा मंगिया तिथे होए सच्चा निशान रहो जिथे मिले वड़ियाईया सद तुसियां सद जाओ तिन मुख टिके निकले जिन मन सच्चा नाओ कर मिले ता पाईए नाही गली गली वा गली वाओ दुआओ एक आवे एक जाए उठ रखी रखिए नाम सलार एक उपाय मंगते एक ना वड़े दरबार अगे गया जानिए बिनावे विकार तेते रह डर अगला खप खप छिजे दे नाम जना सुल्तान खान होंदे डिठे के नानक उठी चलिया सब कूड़े तुटे ने श्राम का पहला सब रस मिठे मनिए सुने सा रोने खट तुसी मुख बोलना मारना मारन नाद किए छत्ती अमृत भाओ एक जा को नजर करे बाबा होर खान खुशी कुआर जित खान बाबा होर खाना खुशी कुआर जित खांदे तन पीड़िया मन में चले विकार रहा रता पहनण मन रता सुपेदी सुल्तान सत दान नीली स्याही कदा करनी पहरण पहरण पहर ध्यान कमर बंद संतोख का तन जोबन तेरा नाम बाबा होर पहनण खुशी कुआर जित पहनते तन पीड़ी है मन में चले विकार रहा घोड़े पाखर सोए ने ताकत गुजन तेरी वाट तरकस तीर कमान सांग तेग बंद गुण धात वाजा नेजा पत स्यों प्रकट करम तेरा मेरी मेरी जात बाबा होर चढ़ना खुशी खुआर जित चढ़िया तन पीड़ी है मन में चले विकार रहा कर मंदिर खुशी नाम की नदर तेरी परवार हुक्म सोई तुद भाव सी होर आखण बहुत अपार नानक सच्चा पातशाह पूछन करे विचार पूछना करे विचार बाबा होर सोना खुशी खुआर जित सुते तन पीड़िए मन में चले विकार रहा चिराग मोहल्ला पहला कुंगू की काया रतना रतना की ललता अगर वास तन सास अड़सड़ तीर्थ काम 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 टिका तित घट मत किट कर मत विकास उत ओत मती सलाहना सच नाम गुणदास बाबा होर मत होर होर जैसो व्यर कमाईए कूड़े कूड़ा जोर रहा पूज लगे पीर आखिया सब मिले संसार नाम सदाए अपना होवे सिद्ध समार जा पत लेखे ना पवे सबा पूज खुआर जिनको सतगुर थापिया तिन मेट न सके कोय उन्हां अंदर नाम निधान है नामो प्रगट होए नाम पूजिया नाम मनिए अखंड सदा सच सोए केहू के रलाईया ताजी ता जियो केहा होए
ਜਲੀਆਂ ਕਿਹੋ ਕਿਹਰ ਫੇਰ ਲਾਈਆ ਤਾਂ ਜੀਓ ਇਹਾ ਹੋਏ ਜਲੀਆਂ ਸਭ ਸਿਆਣਪਾਂ ਉੱਠੀ ਚਲਿਆ ਰੋਏ ਨਾਨਕ ਨਾਮ ਵਿਸਾਰੀਐ ਡਰ ਗਿਆ ਕਿਆ ਹੋਏ ਸ਼੍ਰੀ ਰਾਮ ਮਹਲਾ ਪਹਿਲਾ ਗੁਣਵੰਤੀ ਗੁਣ ਵਿਤਰ ਔਗੁਣਵੰਤੀ ਝੂਰ ਜੇ ਲੋੜੇ ਵਰ ਕਾਮਣੀ ਨਾ ਮਿਲੀਐ ਫਿਰ ਪੂਰ ਨਾ ਬੇੜੀ ਨਾ ਤੁਰਹੜਾ ਨਾ ਪਾਈਐ ਫਿਰ ਦੂਰ ਮੇਰੇ ਠਾਕੁਰ ਪੂਰੇ ਤਖਤ ਅਡੋਲ ਗੁਰਮੁਖ ਪੂਰਾ ਜੇ ਕਰੇ ਪਾਈਐ ਸਾਚ ਅਤੋਲ ਰਹਾਉ ਪ੍ਰਭ ਹਰਿਮੰਦਰ ਸੋਹਣਾ ਤਿਸਮੈ ਮਾਣ ਕਲਾਲ ਮੋਤੀ ਹੀਰਾ ਨਿਰਮਲਾ ਕੰਚਨ ਕੋਟ ਵਿਸਾਲ ਜਨ ਪੌੜੀ ਗੜ ਕਿਉਂ ਚੜੋ ਗੁਰ ਹਰ ਧਿਆਨ ਨਿਹਾਲ ਗੁਰ ਪੌੜੀ ਬੇੜੀ ਗੁਰ ਗੁਰੂ ਗੁਰੂ ਗੁਰ ਤੁਲਹਾ ਹਰ ਨਾਉ ਗੁਰ ਪੌੜੀ ਬੇੜੀ ਗੁਰੂ ਗੁਰ ਗੁਰ ਤੁਲਹਾ ਹਰ ਨਾਉ ਗੁਰ ਗੁਰ ਸਰ ਸਾਗਰ ਬੋਹਿ ਥੋ ਗੁਰ ਤੀਰਥ ਦਰਿਆਉ ਜੇ ਤਿਸ ਭਾਵੈ ਉਜਲੀ ਜੇ ਤਿਸ ਭਾਵੈ ਉਜਲੀ ਸਤ ਸਰ ਨਾਵਣ ਜਾਉ ਪੂਰੋ ਪੂਰਾ ਆਖੀਐ ਪੂਰੇ ਤਖਤ ਨਿਵਾਸ ਪੂਰੇ ਥਾਨ ਸੁਹਾਵਣੇ ਪੂਰੇ ਆਸ ਨਿਰਾਸ ਨਾਨਕ ਪੂਰਾ ਜੇ ਮਿਲੇ ਕਿਉਂ ਘਟੈ ਗੁਣ ਤਾਸ ਸ੍ਰੀ ਰਾਮ ਮਹਲਾ ਪਹਿਲਾ ਆਵੋ ਭੈਣੇ ਗਲ ਮਿਲੈ ਅੰਕ ਸਹੇਲੜੀਆ ਮਿਲ ਕੇ ਕਰੇ ਕਹਾਣੀਆਂ ਸਮਰਥ ਕਰਨ ਕੀਆਂ ਸਾਚੇ ਸਾਹਿਬ ਸਭ ਗੁਣ ਔਗਣ ਸਭ ਅਸਾ ਕਰਤਾ ਸਭ ਕੋ ਤੇਰਾ ਜੋਰ ਏਕ ਸ਼ਬਦ ਵਿਚਾਰੀਐ ਜਾਂ ਤੂੰ ਤਾਂ ਕਿਆ ਹੋਰ ਰਹੋ ਜਾ ਪੁੱਛੋ ਸੁਹਾਗਣੀ ਤੁਸੀਂ ਰਾਵਿਆ ਕਿਨੀ ਗੁਣੀ ਸਹਿਜ ਸੰਤੋਖ ਸਿਗਾਰੀਆ ਮਿੱਠਾ ਬੋਲਣੀ ਫਿਰ ਵਿਸਾਲੂ ਤਾਂ ਮਿਲਿਆ ਜਾਂ ਗੁਰ ਕਾ ਸ਼ਬਦ ਸੁਣੀ ਕੇਤੀਆ ਤੇਰੀਆ ਕੁਦਰਤੀ ਕੇਵਲ ਤੇਰੀ ਦਾਤ ਕਿਤੇ ਤੇਰੇ ਜੀ ਜਗਤ ਸਿਫਤ ਕਰੇ ਦਿਨ ਰਾਤ ਕਿਤੇ ਤੇਰੇ ਰੂਪ ਰੰਗ ਕਿਤੇ ਜਾਤ ਅਜਾਤ ਸੱਚ ਮਿਲੇ ਸੱਚ ਉਪਜੈ ਸੱਚ ਮੈਂ ਸਾਚ ਸਮਾਏ ਸੁਰਤ ਹੋਵੇ ਪਤ ਉਗਵੈ ਗੁਰ ਬਚਨੀ ਭਾਉ ਖਾਏ ਨਾਨਕ ਸੱਚਾ ਪਾਤਸ਼ਾਹ ਆਪੇ ਲੈ ਮਿਲਾਏ ਸ਼੍ਰੀ ਰਾਗ ਮਹਲਾ ਪਹਿਲਾ ਭਲੀ ਸ਼੍ਰੀ ਜਿਉ ਬਰੀ ਔ ਮੈਂ ਮੁਈ ਕਰਾਓ ਦੂਤ ਲੱਗੇ ਫਿਰ ਚਾਕਰੀ ਸਤਿਗੁਰ ਕਾ ਵੇ ਸਾਹ ਕਲਪ ਤਿਆਗੀ ਬਾਦ ਹੈ ਸੱਚਾ ਵੇ ਪ੍ਰਵਾਹ ਮਨ ਰੇ ਸੱਚ ਮਿਲੈ ਭਉ ਜਾਏ ਪੈ ਬਿਨ ਨਿਰਭਉ ਕਿਉ ਥੀਐ ਗੁਰਮੁਖ ਸ਼ਬਦ ਸਮਾਇ ਰਹਾਉ ਕਿਤਾ ਆਖਣ ਆਖੀਐ ਆਖਣ ਭੋਖ ਨ ਹੋਏ ਮੰਗਣ ਵਾਲੇ ਕਿਤੜੇ ਤਾਤਾ ਇੱਕੋ ਸੋਏ ਜਿਸ ਕੇ ਜੀ ਪ੍ਰਾਣ ਹੈ ਮਨ ਵਸਿਆ ਸੁਖ ਹੋਏ ਜਗ ਸੁਪਨਾ ਬਾਜੀ ਬਣੀ ਖਿਨ ਮੈਂ ਖੇਲ ਖਿਲਾਏ ਸੰਜੋਗੀ ਮਿਲ ਏਕ ਸੇ ਵਿਜੋਗੀ ਉੱਠ ਜਾਏ ਜੋ ਤਿਸ ਭਾਣਾ ਸੋਥੀਐ ਅਵਰ ਨ ਕਰਨਾ ਜਾਏ ਗੁਰਮੁਖ ਵਸ ਸਾਹੀਐ ਸੱਚ ਵਖਰ ਸੱਚ ਰਾਸ ਜਿਨੀ ਸੱਚ ਵਣੰਜਿਆ ਗੁਰਪੁਰੇ ਸਵਾਸ ਨਾਨਕ ਵਸਤ ਪਛਾਣ ਸੀ ਸੱਚ ਸੌਦਾ ਜਿਸ ਪਾਸ ਸ਼੍ਰੀ ਰਾਮ ਮਹਲਾ ਪਹਿਲਾ ਤਾਕ ਮਿਲੇ ਪੁਨ ਧਾਤੂ ਕਹੋ ਸਿਫਤ ਸਮਾਏ ਲਾਲ ਗੁਲਾਲ ਗਹਿਬਰਾ ਸੱਚਾ ਰੰਗ ਚੜਾਓ ਸੱਚ ਮਿਲੇ ਸੰਤੋਖੀਆ ਹਰ ਜਪ ਏਕੈ ਭਾਏ ਭਾਈ ਰੇ ਸੰਤ ਜਨਾ ਕੀ ਰਹਿਣ ਸੰਤ ਸਭਾ ਗੁਰ ਪਾਈਐ ਮੁਕਤ ਪਦਾਰਥ ਧੇਣ ਰਹਾਓ ਊਚ ਉਥਾਨ ਸੁਹਾਵਣਾ ਉੱਪਰ ਮਹਿਲ ਮੁਰਾਰ ਸੱਚ ਕਰਨੀ ਤੇ ਪਾਈਐ ਦਰ ਘਰ ਮਹਿਲ ਪਿਆਰ ਗੁਰਮੁਖ ਮਨ ਸਮਝਾਈਐ ਆਤਮ ਰਾਮ ਵਿਚਾਰ ਤ੍ਰਿਬਧ ਕਰਮ ਕਮਾਈਐ ਆਸ ਅੰਦੇਸਾ ਹੋਏ ਕਿਉਂ ਗੁਰ ਬਿਨ ਤ੍ਰਿਪਤੀ ਛੂਟ ਸੀ ਸਹਿਜ ਮਿਲਿਆ ਸੁਖ ਹੋਏ ਨਿਜ ਕਰ ਮਹਿਲ ਪਛਾਣੀਐ ਨਦਰ ਕਰੇ ਮਲ ਧੋਏ ਬਿਨ ਗੁਰ ਮਹਿਲ ਨਾ ਉਤਰੈ ਬਿਨ ਹਰ ਗੁਰ ਵਾਸ ਇੱਕੋ ਸ਼ਬਦ ਵਿਚਾਰੀਐ ਅਵਰ ਤਿਆਗ ਆਸ ਨਾਨਕ ਦੇਖ ਦਿਖਾਈਐ ਹਉ ਸਦ ਬਲਿਹਾਰ ਜਾ ਸ੍ਰੀ ਰਾਮ ਮਹਿਲਾ ਪਹਿਲਾ ਤ੍ਰਿਗ ਜੀਵਨ ਦੁਹਾਗਣੀ ਮੁੱਠੀ ਦੂਜੇ ਭਾਏ ਕਲਰ ਘੇਰੀ ਕੰਧ ਜੋ ਅਹਿਨਸ ਕਰ ਕਿਰ ਟਹਿ ਪਾਏ ਬਿਨ ਸਬਦੈ ਸੁਖ ਨਾ ਥੀਐ ਬਿਨ ਦੁਖ ਨਾ ਜਾਏ ਮੁੰਦੇ ਬਿਰ ਬਿਨ ਕਿਆ ਸਿਗਾਰ ਦਰ ਕਰ ਢੋਈ ਨਾ ਲਹੈ ਦਰ ਗੈ ਝੂਠ ਖੁਆਰ ਰਹੋ ਆਪ ਸਜਾਣ ਨਾ ਭੁੱਲੀ ਸੱਚਾ ਵਟ ਕਿਸਾਨ ਪਹਿਲਾ ਧਰਤੀ ਸਾਧ ਕੈ ਸੱਚ ਨਾਮ ਦੇ ਦਾਨ ਨੌ ਨਿਧ ਉਪਜੈ ਨਾਮ ਏਕ ਕਰਮ ਹੋਏ ਨਿਸ਼ਾਨ ਗੁਰ ਕੋ ਜਾਣ ਨਾ ਜਾਣੀ ਕਿਆ ਤਿਸ ਚਜ ਆਚਾਰ ਅੰਧਲੇ ਨਾਮ ਵਿਸਾਰੀਆ ਮਨ ਮੁਖ ਅੰਧ ਗੁਬਾਰ ਆਵਣ ਜਾਣਾ ਕਈ ਮਰ ਜਨਮੈ ਹੋਏ ਖੁਆਰ ਚੰਦਨ ਮੋਲ ਅਣਾਇਆ ਕੁੰਗੂ ਮਾਨ ਸੰਧੂਰ ਚੋਆ ਚੰਦਨ ਬੋਕਣਾ ਪਾਨਾ ਨਾਲ ਕਪੂਰ ਜੇ ਧਨ ਕੰਤ ਨ ਭਾਵੇ ਤਸ ਤਾਂ ਸਭ ਅਡੰਬਰ ਕੂੜ ਸਭ ਰਸ ਭੋਗਣ ਬਾਲ ਹੈ
सब सिगार विकार जब लग शब्द न भेदिया क्यों सोहै गुरुद्वार नानक धन सुहागनी जिन सह ना जिन सह नाल प्यार श्री राग महला पहला सुनी देव डरावनी जा जियो विचों जाए पाह बुलंदी विज वी तू ना निकस्यो फराए पंचे रुने दुख परे फिर से दूजे पाए मुड़े राम जपो गुण सार हमे ममता मोहनी सब मुठी अहंकार रहाओ जिनी नाम सारिया दूजी कर लग दुबदा लग पचमय अंतर कृष्णा अग गुरु राखे से उभरे होर मुठी तंदा ठग मुई प्रीत प्यार दया मुँह आवे मुआ वैर विरोध तंदा थका ओ मुई ममता माया क्रोध कर मिले सच पाई है गुरमुख गुरमुख सदा निरोध सच्ची कारे सच सच मिले गुरमत पल्ले पाए सो नर जमे ना मरे ना आवे ना जाए नानक दर प्रधान सो दरगह पैंदा जाए श्री राग मला पहला तन जल भग माटी भया मन माया मोह मरूर औगण फिर लागू भय कूर पजावे दूर बिन शब्द भरमाई है दुबला डोबे कूर मन रे शब्द तरो चित लाए जिन गुरमुख नाम न बुझिया मन जन्मे आवे जाए रहाओ तन सुचा सो आखी है जिसमें साचा नाओ है सच राती देवरी जेवा सच सुहाओ सच्ची नदर निहाली है बौड़ न पावे ताओ साचे ते पवना भया पवने ते जल होए जल ते त्रिभवन साजिया घट घट जोत जोत समोए निर्मल महला नाथी है सबद्र ते पत होए ए मन साच संतोखिया नदर करे तिस माहे पंच भूत सच पैर ते जो तिस चीम ची मन माहे चीम ना माहे नानक औगण औगण विसरै गुर राखे पत ताहे पंच भूत सच पैर ते जो तिस चीम ची मन पाहे ची मन माहे नानक औगण पंच भूत सच पैर ते जोत सच्ची मन माहे जोत सच्ची मन माहे नानक औगण विसरै गुर राखे पत ताहे राग मला पहला नानक देवी सच की करिया गुर विचार एक आवे एक जावही कूर परे अहंकार मन हट मती बूढ़िया गुरमुख सच सुतार गुर बिन क्यों तरिया सुख होए जो भावे त्यों राख तू मैं और न दूजा कोई रहा आगे देखो डो जला पाछे हरियो अंगूर जिसते उपजे तिसते बिनसे घट घट सच भरपूर आपे मेल मिलावही सचे महल हजूर साहिब साहस सा सा तुझ संभाल कदे ना विसारे ज्यो ज्यो साहिब मन वसै गुरमुख अमृत प्यो मन तन तेरा तू धनी गर्भ निवार समयो जिन ए जगत उपाया त्रिभवन करया कार गुरमुख चानण जानिया मन मुख मुग्ध गुबार घट घट जोत निरंतरी पूजे गुरमत सार गुरमुख जिनी जानिया तिन कीचै सावास सच्चे सेती रल मिले सच्चे गुण प्रकाश नानक नाम संतोखिया जियो पिंड प्रभ पास राग मला पहला सुन मन मित्र प्यारिया मिल वेला ए जब लग जोबन सास है तब लग क्यों तन दे बिन गुण कामना आवई ढह ढेरी तनखे मेरे मन लै लाहा कर जाए गुरमुख नाम संभाली है गुरमुख नाम सलाही है मोमै निवरी पाए रहाओ सुन सुन गंडन गंडिया लिख पढ़ दूजे पार कृष्णा अहनस अगली मोमै रोग विकार ओ वे प्रवाहो अतोलवा गुरमत कीमत सार लख सियाण बजे करे लख सो प्रीत मिलाप बिन संगत साधना त्रापिया बिन नावै दुख संताप हर जप जीरे छूटिया गुरमुख चीने आप तन मन गुर पै वेचिया मन दिया सरनाल त्रिभवन कोज पंडोलिया गुरमुख खोज निहाल सतगुर मेल मिलाया नानक सो प्रभ नाल श्री राग मला पहला मरने की चिंता नहीं जीवन की नहीं आस तू सर्व जिया प्रतपाल ही देखै सास ग्रास अंतर गुरमुख तू वसै ज्यो भावै त्यों निरजास जीरे राम जपत मन मान
अंतर लागी जल बुझी पाया गुरु ज्ञान रहाओ अंतर की गत जानिया गुर मिलिया संख उतार मोया जित कर जाइया तित जीवन दया मर मार अहनस शब्द सुहावणे पाइया गुर विचार अनहद बाणी पाइया तै होमै होय विनाश सतगुर सेवे अपना हो सदा कुर्बान है तास खड़ दरगह पहनाइया मुख हर नाम निवास जय देखा तै रव रहे शिव शक्ति का मेल त्रै गुण बंदी देहुरी जो आया जग सो खेल विजो